सत श्रीकाल जी, तुसी देख रहे हो प्राइम एशिया टीवी। प्राइम टाइम प्रोग्राम दे विच मैं परमजीत सिंह बाठ तुहाडा सारयां दा स्वागत करदा। अज एक बहुत अहम विशा साडे तुहाडे सारयां दे लई, ते ओह विशा पेपर लीक, नकल, इदां दे बहुत सारे मसले जिहदे नाल कि सही तरीके दे नाल प्रीख्या कंडक्ट नहीं हुंदी। ओह बच्चे, ओह लोक, ओह प्रीख्यार्थी जिहड़े कि डिजर्व नहीं करदे, जिहड़े योग नहीं, ओह योग बच्चियां तों गलत अनैतिक तरीका अपना के अगे निकल जांदे आ। देश की पार्लीमेंट दे विच ये मुद्दा आ चुकिया, लोग सभा दे विच पास हो गया, राज्यसभा च कदों जांदा, राष्ट्रपति जी कोल कदों पहुँचदा, नोटिफिकेशन कदों जारी हुंदा, नोटिफाई कदों हुंदा, वो सारिया चीज़ां अपने आप दे विच एक प्रक्रिया का हिस्सा ने। मैं एक गल स्पष्ट कर दिना, मेरे लिए यह चीज़ क्यों इंपोर्टेंट है। डॉक्टर प्यारेलाल गर्ग साहब नूं असीं सद्दा दिता है उन्हां दी ओपीनियन लैण दे लई। मेरे लिए मुद्दा यह महत्वपूर्ण तां आ कि जिस सूबे दे विच असीं बैठे हाँ उत्थे 1.5 करोड़ लोग कहिंदे आ कि राशन सस्ते भाअ दा लैंदे आ। भारत दे विच भी बहुत लोग ने जिहड़े सस्ते भाअ दा राशन लैंदे, इहदा मतलब वो आर्थिक तौर ते कमज़ोर लोग ने। आर्थिक तौर ते कमज़ोर लोग ना तां लीक होया पेपर खरीद सकदे आ, ना किसी नूं पैसा टका दे के पेपर दे विच नकल करन दी समर्था रखदे आ। इहदा मतलब है जे पेपर लीक हुंदा जां प्रीख्या दे विच नकल हुंदी है जां कोई बंदा गलत तरीके दे नाल पेपर जिहड़ा उह कर लैंदा, वह बंदा साधनहीन तो नहीं हो सकता। तो जे कोई इदा की प्रक्रिया होंगी है, हो सकता मैं गलत होवां, डॉक्टर साहब तो पुछांगे कि उहदे नाल एक आम जिहड़ा आर्थिक तौर पर कमज़ोर बंदा है उहदा सीधा नुकसान हुंदा। एक गल ये है, होर बहुत सारिया चीज़ा इहदे नाल जुड़िया हुई हैं कि बंदा जिहड़ा वह गलत तरीके नाल पेपर लैके दे के नंबर लैके अगे जिस कुर्सी पर बैठूगा उहदे नाल इंसाफ कर पाऊगा कि नहीं। पर मेरा मुढ़ला मुद्दा यह है, अज उस मुद्दे पर चर्चा करांगे। ये पेपर लीक वालियां घटनावां, नकल वालियां घटनावां हुणे शुरू होईयां, पहलां किदां दे हालात सी, क्योंकि डॉक्टर साहब जे विद्यार्थी रहे है तो मुड़ के पढ़ाउंदे रहे आ, बहुत सारियां वड्डियां संस्थावां नूं चलाउंदे रहे आ, हर तरह का तजर्बा उहनां दे कोल है। असीं चाहुंदे आ कि ये कानून चंगे तरीके लागू होवे ते कम बंद हो जाए। प्रैक्टिकल की सिचुएशन है, स्थिति की है, उहदी जानकारी डॉक्टर साहब तों लैणी है। डॉक्टर साहब सति श्री अकाल जी। सति श्री अकाल जी, ठीक ठाक हो? बिल्कुल ठीक जी। डॉक्टर साहब, लोग सभा दे विच जदों ये गल आई कि 1 करोड़ रुपये तक जुर्माना हो सकता, 10 साल की कैद जे पेपर लीक होएगा, पहली गल आ जिहड़ी मैं गल के हटिया, मैनूं लगता सी कि जदों ये घटनावां हुंदियां तां मैं भी आम थले वाले लोगों चो आया, तो आप सारे जी जी कि सब तो पहला धक्का उन्हां दे नाल हुंदा, कि मेरी समझ ठीक है जगह मोटे तौर पर ठीक है। ठीक, कारण की है भी वैसे जे आपां लाइन च खड़े जी कोई धक्का मार के अगे लंघण वाला आ गया जी, तो फिर जिहड़े कमज़ोर ने धक्का मार नहीं सकते, सिफारश नहीं दस सकते, उन्हां दा नुकसान हुंदा ही है। इहदी छोटी जी इक उदाहरण दे दिंदा। एक बार कितने दाखला होना सी, अकाली बीजेपी सरकार सी, उदों अकाली जनता सरकार, ओके ठीक है, बहुत पुरानी, ठीक है। हाँ, सुखजिंदर सिंह जी मिनिस्टर हुंदे सी एजुकेशन दे, सुखपाल खैरा दे पिता जी, तो वो एक उन्होंने कहा एजुकेशन दाखला होना, कहिंदे जी जिहड़ा पहला आवे उहनूं दाखिल कर देना। ठीक है, मैनूं किसी ने कहा जी आह हो रहा, मैं जाके मिलिया, मैं जी ये क्या है, ये तो मैरिट था तो कहने कि हो सकता है, मैं जी हो रहा है, कहें तू की काम करता है, मैं जी मैं डॉक्टर हूँ, सरकारी डॉक्टर हूँ, कहें तेन डिसमिस कर दूँ, मैं हूँ ही लिखा लो। अच्छा, भी जे गलत सूचना हुई तो डिसमिस कर। हाँ, अच्छा। मैं हूँ ही लिखा लो उन्होंने ना दी नाल जो मैं कहा भी कहते कितने हो रहा है, मैं फलाने थान हो रहा, बाकी पंजाब भी हो रहा होना जी, एक कर रहा है जी, उस संगरूर का डिस्ट्रिक्ट एजुकेशन ऑफिसर, उन्हें उन्होंने फोन मारिया जी की कर रहे हो, कहने जी फर्स्ट का, कहते देग बन रहे हो। अच्छा, मोरे शब्द। हाँ, देग बन रहे हो, जिहड़ा रात नूं आ जाए, जिहड़ा धक्का मार के अगे आ जाए जी, जिहड़ा पैसे दे के आ जाए, तो इहदा मतलब गरीब आदमी तो कहना पिछे रह गया, मैरिट ते दाखला करना, नहीं तो डिसमिस कर दो। मन गया वो? हाँ, जानी थोड़ी गल उन्हें मन ली। हाँ, वो तो पहले ही उन्होंने उन्होंने आए थे मैरिट तो बिना हो ही नहीं सकता, अपने विचार से। अच्छा जी, वो कहना मैरिट ते दाखला करना, नहीं तो डिसमिस कर दो, यह होंगे हुक्म करना। खैरा साहब के पिता जी? पिता जी, ठीक है जी। ये मैं तो देखे है, फिर मैंने कहा जाओ डॉक्टर साहब, तेना जिथा जही की भाषा है उतनी सुनाई दी, जाओ डॉक्टर साहब दाखला मेरिट से होएगा, दाखला मेरिट से होएगा। हाँ, मैं कहना भी हूँ जो तुम्हें कहा जी, मैं क्यों जज कहना भी जो कमजोर हो तो चलो पहले पिछले खड़ा है, उन्हें बड़ी जोर लॉक मेहनत करके लैंप के पोस्ट पर कहानी पढ़ते होंगे, लैंप पोस्ट के अगे थले बैठ के पढ़ाई पढ़ी करी, पुरानी किताबा लैके किसी तो किसी के हाड़े क्ड के, तो जोर तो है नहीं, वो एक अब आ जोर है, बिल्कुल ठीक, तो वो उत्ते कोई होर जिन जमा ही नहीं आता, वो पैसे दे के भर हो गया जी, तो ये तो फिर बेचारा रह गया, रह गया, ये तो कोई पैसे है ही नहीं। जिम्मे तुम कि 80 करोड़ लोगों को, जिसे 140 करोड़ चो 80 करोड़ तो रोज अनाज वंडना पै रहा जी, फिर मान लो 80 करोड़ तो बिल्कुल ही बाहर निकल, तो पिछले हो गया ना, उन्होंने को 54 भी नहीं, उन्होंने को इन्ने करोड़ों की तो गल ही छोड़ो। हुण इस करके गल तुहाडी जायज है, और ये मैं प्रैक्टिकली देखिया भी है, ठीक है, क्योंकि मैं तो तुहानू जिवें तुसीं दस्से ही है जी, मैं स्कूल पद्धर तो जी, क्योंकि पढ़न पढ़न दे विच अगे होण करके बहुत सारियां जिम्मेवारियां थोड़े कोल हुंदियां,
ਉਹਦੇ 'ਚ ਇੱਕੋ ਗੱਲ ਸਾਨੂੰ ਸਿਖਾਈ ਗਈ ਸੀ ਵੀ ਹੇਰਾ ਫੇਰੀ ਨਹੀਂ ਹੁੰਦੇ ਨਹੀਂ, ਠੀਕ ਹੈ, ਅਤੇ ਉਹ ਜਿੱਥੇ ਕਿਤੇ ਟੈਸਟ ਲੈਣਾ, ਜਿੱਥੇ ਕਿਤੇ ਸੁਪਰਵਾਈਜ਼ਰ ਹੋਣਾ, ਜਿੱਥੇ ਕਿਤੇ ਈਵਨ ਜਿਵੇਂ ਪੀਅਰ ਟਿਊਟਰਿੰਗ ਕਹਿੰਦੇ ਨੇ ਜੀ, ਵੀ ਨੰਬਰ ਮਾਰਕ ਕਰਨੇ ਨੇ, ਕਿਹਦੀ ਕਾਪੀ ਦੇਖ ਕੇ ਚੈੱਕ ਕਰਨੇ ਨੇ, ਉਹ ਵੀ ਇਹਦੇ 'ਚ ਵੀ ਆ ਵੀ ਕਿਹਦਾ ਸਵਾਲ ਠੀਕ ਕਰਨਾ ਕਿਹਦਾ ਨਹੀਂ ਜੀ। ਉਹਦੇ ਉੱਤੇ ਮੈਨੂੰ ਯਾਦ ਹੈ ਵੀ ਇਹੀ ਸਟੈਂਡ ਲੈਣ ਵਾਸਤੇ ਵੀ ਮੈਂ ਗਲਤ ਨਹੀਂ ਕਰਨਾ ਜੀ, ਮੈਨੂੰ ਸਾਰੀ ਉਮਰ 'ਚ ਇੱਕੋ ਵਾਰੀ ਥੱਪੜ ਪਿਆ ਸਕੂਲ ਦੇ ਵਿੱਚੋਂ, ਅੱਠਵੀਂ 'ਚ ਪੜ੍ਹਦਾ ਸੀ ਮੈਂ, ਠੀਕ ਹੈ ਜੀ, ਅਤੇ ਉਹ ਸਵਾਲ ਮੈਂ ਚੈੱਕ ਕਰ ਰਿਹਾ ਸੀ, ਉਹ ਇੱਕ ਸਵਾਲ ਗਲਤ ਸੀ ਕੁੜੀ ਦਾ ਜੀ, ਮੈਂ ਕਾਟਾ ਮਾਰਤਾ, ਗਲਤ ਕਰ ਦਿੱਤਾ। ਹਾਂ, ਉਹ ਕੁੜੀ ਹੈਡਮਾਸਟਰ ਸਾਹਿਬ ਦੀ ਸੀ ਉਹ ਤੁਹਾਡੀ, ਅਤੇ ਉਹ ਕਹੇ ਮੇਰੇ ਬਾਬੂ ਜੀ ਨੇ ਸਮਝਾਇਆ, ਮੈਂ ਸਮਝਾਇਆ ਹੋਵੇ ਵੀ ਮੇਰੇ ਡੈਡੀ ਨੇ, ਹੈਡਮਾਸਟਰ ਸਾਹਿਬ ਨੇ ਸਮਝਾਇਆ। ਹਾਂ, ਠੀਕ ਹੈ ਜੀ, ਬਾਬੂ ਜੀ ਕਹਿੰਦੇ। ਹਾਂਜੀ, ਮੈਂ ਕਿਹਾ ਸਮਝਾਇਆ ਹੋਵੇ, ਗਲਤ ਹੈ। ਅੱਛਾ, ਉਹ ਹੈਡਮਾਸਟਰ ਸਾਹਿਬ ਅਸੀਂ ਬਿਲਕੁਲ ਖਿੜਕੀ ਦੇ ਨਾਲ ਹੀ ਬੈਠੇ ਸੀ ਅੰਦਰ, ਉਹ ਹੈਡਮਾਸਟਰ ਸਾਹਿਬ ਪਹਿਲਾਂ ਹੀ ਆ ਜਾਂਦੇ ਸੀ, ਠੀਕ ਹੈ ਜੀ, ਉਹਨਾਂ ਦਿਨਾਂ 'ਚ ਮਾਸਟਰਾਂ 'ਚ ਗੁਣ ਬੜੇ ਸੀ ਜੀ। ਉੱਠ ਕੇ ਆਏ, ਮੈਨੂੰ ਕਹਿੰਦੇ ਖੜਾ ਹੋ, ਮੈਂ ਖੜਾ ਹੋ ਗਿਆ, ਠਾਹ ਥੱਪੜ ਮਾਰਿਆ ਬਿਨਾਂ ਦੇਖੇ ਪੇਪਰ ਨਾ, ਹਾਂ ਬਿਨਾਂ ਦੇਖੇ ਥੱਪੜ ਮਾਰਿਆ। ਮੈਨੂੰ ਤਾਂ ਥੱਪੜ ਦਾ ਪਤਾ ਨਹੀਂ, ਮੈਨੂੰ ਤਾਂ ਸਮਝ ਹੀ ਨਾ ਆਵੇ ਵੀ ਐਡੀ ਐਡੀ ਸੱਟ ਹੁੰਦੀ ਹੈ ਥੱਪੜ, ਕਿਉਂਕਿ ਮੇਰੇ ਤਾਂ ਕਦੇ ਥੱਪੜ 'ਤੇ ਆਈ ਨਹੀਂ ਸੀ, ਠੀਕ ਹੈ ਜੀ। ਮੈਂ ਆਖਿਆ, ਮੈਨੂੰ ਕਹਿੰਦੇ, ਮੈਂ ਸਮਝਾਇਆ ਸਵਾਲ, ਮੈਂ ਜੀ ਤੁਸੀਂ ਕਾਪੀ 'ਤੇ ਥੋੜ੍ਹਾ ਕੱਢਿਆ ਪਿਆ, ਗਲਤ ਹੈ। ਅੱਛਾ, ਕਹਿਤਾ ਥੱਪੜ ਖਾ ਕੇ ਵੀ? ਹਾਂ, ਠੀਕ ਹੈ ਜੀ, ਮੈਂ ਜੀ ਗਲਤ ਹੈ। ਅਤੇ ਫਿਰ ਉਹਨਾਂ ਨੂੰ ਲੱਗਿਆ ਵੀ ਮੈਂ ਗਲਤੀ ਕਰ ਬੈਠਾ, ਮੈਂ ਤਾਂ ਕਹਿਣਾ ਸਾਰਿਆਂ ਦੇ ਸਮਝ। ਫਿਰ ਉਹਨਾਂ ਨੇ ਚੈੱਕ ਕੀਤਾ ਮੈਨੂੰ? ਹਾਂ, ਦੇਖ ਲਿਆ ਗਲਤ ਹੈ। ਮੈਨੂੰ ਕਹਿੰਦੇ ਤੁਸੀਂ ਰੌਲਾ ਪਾਉਂਦੇ ਸੀ, ਮੈਂ ਤਾਂ ਮਾਰ, ਮੈਂ ਜੀ ਤੁਸੀਂ ਗਲਤ ਕਹਿ ਰਹੇ ਹੋ, ਤੁਸੀਂ ਮਾਰਿਆ ਥੱਪੜ ਤਾਂ ਹੀ ਹੈ ਵੀ ਮੈਂ ਤੁਹਾਡੀ ਗੱਲ ਸਮਝਾਇਆ ਹੋਇਆ ਸਵਾਲ ਗਲਤ ਕਰਤਾ, ਹੁਣ ਤੁਸੀਂ ਉਹ, ਤੁਹਾਨੂੰ ਪਤਾ ਵੀ ਇਹ ਗਲਤ ਹੈ ਸਵਾਲ ਤਾਂ ਜੀ, ਇਸ ਕਰਕੇ ਤੁਸੀਂ ਇਹੀ ਜਿਹੀ ਗੱਲ ਕਹਿ ਰਹੇ ਹੋ। ਤਾਂ ਮੈਂ ਤੁਹਾਨੂੰ ਦੱਸਣਾ ਵੀ ਜਦ ਤੁਸੀਂ ਪੈਰ ਪੈਰ 'ਤੇ ਇਨਸਾਫ ਵਾਸਤੇ ਨਿੱਕੀ ਨਿੱਕੀ ਗੱਲ ਦੇ ਉੱਤੇ ਪੇਪਰ ਵੀ ਪੇਪਰ ਦੇ ਵਿੱਚ ਮਾਰਕਿੰਗ ਦੇ ਵਿੱਚ ਜੀ ਕੋਈ 5-3 ਨਹੀਂ ਹੋਣ ਦੇਣੀ। ਡਾਕਟਰ ਪਿਆਰੇ ਲਾਲ ਗਰਗ ਦਾ ਸੁਭਾਅ ਪਹਿਲਾਂ ਤੋਂ ਇੱਦਾਂ ਦੇ ਸੀ ਅਤੇ ਜੇ ਤੁਸੀਂ 5-3 ਕਰਦੇ ਹੋ ਜੀ, ਔਰ ਕਈ ਤੁਹਾਡੀਆਂ ਸ਼ਿਕਾਇਤਾਂ ਕਰਨਗੇ। ਮੈਂ ਇੱਕ ਵਾਰੀ ਸਰਜਰੀ ਦੇ ਪੇਪਰ ਮਾਰਕ ਕਰੇ ਹੋਮਿਓਪੈਥੀ ਦੇ, ਉਹ ਜੀ ਕਿਸੇ ਨੂੰ ਇੱਛਾ ਹੋਏਗੀ ਉਹਦਾ ਕੋਈ NOC ਵਗੈਰਾ ਨਹੀਂ ਹੁੰਦਾ, ਕਿਉਂਕਿ ਮੈਂ ਤਾਂ ਆਪ ਜੀ ਸਖਤੀ ਕਰਨਾ, ਮੇਰਾ ਤਾਂ ਕੋਈ ਵਾਗਾ ਦੇਗਾ ਨਹੀਂ ਹੁੰਦਾ, ਮੈਂ ਤਾਂ ਕਾਨੂੰਨ ਦੇ ਮੁਤਾਬਕ ਕੰਮ ਕਰਨਾ। ਉਹਨੇ ਲੋਕਪਾਲ ਦੀ ਸ਼ਿਕਾਇਤ ਕਰਤੀ ਤੁਹਾਡੀ, ਠੀਕ ਹੈ ਜੀ, ਤਾਂ ਮੈਨੂੰ ਬੁਲਾ ਲਿਆ ਉੱਥੇ, ਕਹਿੰਦੇ ਜੀ ਇਹ ਦੇਖੋ ਪੇਪਰ ਐਂ ਹੋ ਗਿਆ, ਫਲਾਣਾ ਹੋ ਗਿਆ, ਇਹ ਹੋ ਗਿਆ। ਮੈਂ ਤੁਸੀਂ ਦੱਸੋ, ਚਲੋ ਮੈਂ ਜਾਣਾ। ਨਹੀਂ ਨਹੀਂ ਉਹ ਵਿਹਲੇ ਨਹੀਂ ਜੀ, ਅਜੇ ਬੈਠੋ। ਮੈਂ ਬੈਠ ਗਿਆ ਅੱਧੇ ਘੰਟੇ ਬਾਅਦ ਜਾ ਕੇ, ਮੈਂ ਆਖਿਆ ਮੈਂ ਭਾਈ ਉਹ ਕੀ ਕਰਦੇ ਤੇਰਾ ਅਫਸਰ? ਕਹਿੰਦਾ ਜੀ ਅਜੇ ਵਿਹਲੇ ਨਹੀਂ। ਮੈਂ ਕਿਹਾ ਮੈਂ ਵਿਹਲਾ? ਮੈਨੂੰ ਸਰਕਾਰ ਤਨਖਾਹ ਦੇ ਰਹੀ ਹੈ। ਮੈਂ ਕਿਹਾ ਤੁਸੀਂ ਮੈਨੂੰ ਬੁਲਾ ਲਿਆ, ਟਾਈਮ ਖਰਾਬ ਕਰੀ ਜਾਂਦੇ ਹੋ। ਮੈਂ ਕਿਹਾ ਮੇਰੇ ਤੋਂ ਮੇਰਾ ਬਾਪ ਨਹੀਂ ਪਾਸ ਕਰਾ ਸਕਦਾ ਕਿਸੇ ਨੂੰ, ਤੁਸੀਂ ਕੀ ਕਰਾਉਣਾ? ਹਾਂ, ਮੈਂ ਕਿਹਾ ਹਾਂ, ਜਿਹਦੇ 50% ਪਾਸ ਪਾਸ ਕਰਦੇ ਡਾਕਟਰੀ 'ਚ, ਜਿਹਦੇ 45 ਨੰਬਰ ਆ ਗਏ ਉਹਦੇ ਮੈਂ 50 ਕਰਦਾ, ਜਿਹੜਾ ਮੇਰੇ ਤੋਂ 45 ਨੰਬਰ ਲੈ ਗਿਆ ਨਾ, ਇਹਦਾ ਮਤਲਬ ਪਾਸ ਹੋਣ ਦੇ ਪਾਸ ਹੋਣ ਦੇ ਯੋਗ। ਫਿਰ ਹੁਣ ਇਹ 50 ਕਰਾਂਗਾ ਤਾਂ ਕਿਤੋਂ ਤੋਂ ਵਧਾਵਾਂਗਾ ਨਾ। ਦੂਜਾ, ਫਿਰ ਜਦ ਮੈਂ ਉੱਥੋਂ ਸਵਾਲਾਂ ਦੇ ਨੰਬਰ ਬਾਹਰ ਲਿਖਾਂਗਾ ਉਦੋਂ ਗਲਤੀ ਹੋ ਸਕਦੀ ਹੈ, ਜਦ ਉਹ ਹਿੰਸਿਆਂ ਤੋਂ ਅੱਖਰਾਂ 'ਚ ਲਿਖਾਂਗਾ ਉਦੋਂ ਗਲਤੀ ਹੋਜੂ, ਜਦ ਉਹ ਕਾਪੀ ਤੋਂ ਅੱਗੇ ਜਿਹੜੇ ਰਿਜ਼ਲਟ ਸ਼ੀਟ ਆ, ਵਾਰਡ ਸ਼ੀਟ ਕਹਿੰਦੇ ਸੀ, ਉਹਦੇ ਉੱਤੇ ਉਤਾਰਾਂਗਾ ਉਦੋਂ ਗਲਤੀ ਹੋਜੂਗੀ। ਮੈਂ ਉਹ ਗਲਤੀ ਠੀਕ ਹੀ ਕਰਨੀ ਹੈ ਨਾ ਜੀ, ਮੈਂ ਗਲਤੀਆਂ ਕਰਦਾ, ਮੈਂ ਨੰਬਰ ਵਧਾਉਣਾ, ਪਰ ਮੈਂ ਜ਼ਿੰਮੇਵਾਰੀ ਨਾਲ ਵਧਾਉਣਾ ਅਤੇ ਮੈਂ ਉੱਥੇ ਹਰੇਕ ਜਗ੍ਹਾ 'ਤੇ ਦਸਤਖਤ ਕਰਦਾ ਜੀ ਵੀ ਜਿੱਥੇ ਵਧਾਏ ਆ। ਹਾਂ, ਵੀ ਮੈਂ ਵਧਾਏ ਨੇ ਜੀ, ਮੈਂ ਜ਼ਿੰਮੇਵਾਰ ਆਉਂਦਾ। ਅਤੇ ਕਹਿੰਦੀ ਮੈਂ ਪਤਾ ਕਰਦਾ, 2 ਮਿੰਟ ਬਾਅਦ ਉੱਥੇ ਬੁਲਾਇਆ ਮੈਨੂੰ ਸਭ ਦੇ ਸਮੇਂ। ਸਰ ਕਹਿੰਦਾ ਤੁਹਾਡੇ ਤੋਂ ਪੇਪਰ ਬੜਾ ਸ਼ੀਸ਼ੇ ਵਰਗਾ, ਕਮਾਲ ਨੇ ਤੁਹਾਡੇ ਤੋਂ ਮਾਰਕ ਕਰੇ ਹੋਏ, ਕਿਤੇ ਕੋਈ ਲੱਭਦਾ ਹੀ ਨਹੀਂ ਵੀ ਕੋਈ ਨੁਕਸ ਹੋਵੇ, ਠੀਕ ਹੈ, ਤੁਹਾਨੂੰ ਤਾਂ ਗਲਤੀ ਨਾਲ ਬੁਲਾਇਆ ਗਿਆ ਤੁਹਾਨੂੰ ਤਾਂ। ਤਾਂ ਮੈਂ ਕਹਿਣਾ ਵੀ ਜੇ ਤੁਸੀਂ, ਕਿਉਂਕਿ ਜਿਹੜਾ ਇਮਤਿਹਾਨ ਹੈ ਜੀ, ਜਿਹੜਾ ਪੇਪਰ ਹੈ ਜੀ, ਇਹ ਪੂਰੇ ਦੇਸ਼ ਦੀ ਨੀਂਹ ਹੈ। ਜਿਹੜੀ ਮੈਂ ਕਹਿਣਾ ਇੱਕ ਪੰਜਾਬੀ ਦੀ, ਅਸੀਂ ਬਚਪਨ 'ਚ ਕਵਿਤਾ ਪੜ੍ਹਦੇ ਹੁੰਦੇ, ਪੱਕੀਆਂ ਸਿੱਧੀਆਂ ਨੀਹਾਂ ਉੱਤੇ ਪੱਕੀਆਂ ਹੋਣ ਤਮੀਰਾਂ, ਮਿੱਠੇ ਬੇਰ ਕਦੇ ਨਾ ਲੱਗਦੇ ਕਿੱਕਰਾਂ ਨਾਲ ਕਰੀਰਾਂ। ਬਿਲਕੁਲ ਠੀਕ ਹੈ। ਸੋ ਪੱਕੀ ਨੀਂਹ ਜ਼ਰੂਰੀ ਹੈ ਜੀ, ਸਾਡੀ ਵੀ ਪੱਕੀ ਨੀਂਹ ਰੱਖੀ, ਸਾਡੇ ਅਧਿਆਪਕ ਸਾਹਿਬਾਨ ਨੇ, ਸਾਡੇ ਪਿੰਡ ਦੇ ਲੋਕਾਂ ਨੇ, ਸਾਡੇ ਮਾਂ ਬਾਪ ਨੇ, ਸਮਾਜ ਨੇ। ਉਹ ਪੱਕੀ ਨੀਂਹ ਜੇ ਤੁਸੀਂ ਰੱਖੋਗੇ ਤਾਂ ਸਮਾਜ ਠੀਕ ਚੱਲੇਗਾ। ਬਿਲਕੁਲ ਠੀਕ। ਜੇ ਉਹ ਨੀਂਹ ਕੱਚੀ ਹੋ ਗਈ ਤਾਂ ਐਂ ਗਿਰੇਗਾ ਜੀ, ਇੱਕ ਲੱਖ ਕੁਛ ਦੇਰ ਖੜਾ ਰਹੇਗਾ, ਕੋਈ ਟੀਪ ਤਾਂ ਪੱਡਾ ਕਰ ਦੋਗੇ। ਹੁਣ ਅੱਜ ਸਾਡੇ ਸਿਸਟਮ ਦੇ ਵਿੱਚ ਆਪਾਂ ਆਉਂਦੇ ਹਾਂ ਇਹ ਵੀਕ ਦੇ ਉੱਤੇ ਜੀ, ਸਾਡੇ ਸਿਸਟਮ 'ਚ ਨੁਕਸ ਕੀ ਆ, ਜਿੱਥੇ ਜਾਣੋ ਕਿਤੇ ਨਾਮ ਗਲਤ ਲਿਖਤਾ, ਕਿਤੇ ਡੇਟ ਆਫ ਬਰਥ ਗਲਤ ਲਿਖਤੀ, ਕਿਤੇ ਫਾਰਮ ਹੀ ਗਲਤ ਭਰਤਾ, ਕਿਤੇ ਤੁਹਾਡੇ ਖਾਤੇ 'ਚ ਪੈਸੇ ਹੀ ਗਲਤ ਜਮ੍ਹਾਂ ਕਰਤੇ, ਕਿਤੇ ਘੱਟ ਜਮ੍ਹਾਂ ਕਰਤੇ, ਕਿਤੇ ਵੱਧ ਕਰਤੇ, ਇਹ ਸਾਰਾ ਰੋਜ਼ ਚੱਲਦਾ ਜੀ। ਰਜਿਸਟਰੀ 'ਚ ਨਾਮ ਗਲਤ ਲਿਖਤੇ, ਇਹਦੇ ਉੱਤੇ ਅੱਗੋਂ ਅਸੀਂ ਕੀ ਕਰੀਏ ਜੀ? ਉਹਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਕੰਮ ਨਹੀਂ ਆਉਂਦਾ। ਬਿਲਕੁਲ ਠੀਕ ਹੈ। ਹੁਣ ਜਦ ਪੂਰੇ ਭਾਰਤ ਦੇ ਵਿੱਚ, ਜੇ ਭਾਰਤ ਸਰਕਾਰ ਦੇ, ਮੈਂ ਮੁਲਾਜ਼ਮਾਂ ਦੀ ਗੱਲ ਕਰਾਂ ਤਾਂ ਭਾਰਤ ਸਰਕਾਰ ਦੇ ਵਿੱਚ, ਕੱਲੀ ਭਾਰਤ ਸਰਕਾਰ 'ਚ, ਸੂਬਿਆਂ ਦੇ ਨਹੀਂ ਜਿਹੜੇ ਨੇ, ਭਾਰਤ ਸਰਕਾਰ ਦੇ ਵਿੱਚ 39,79,000 ਪੋਸਟਾਂ ਨੇ, ਜਾਣੀ ਪੌਣੇ 40 ਲੱਖ ਹੈ। ਠੀਕ ਹੈ। ਉਹਦੇ ਵਿੱਚੋਂ 30 ਲੱਖ ਪੋਸਟ ਕਰੀਬ ਭਰੀ ਹੋਈ ਹੈ। ਠੀਕ ਹੈ। 30,13,000 ਬਾਕੀ ਜਿਹੜੀਆਂ ਪੋਸਟਾਂ ਨੇ, 9.5 ਲੱਖ, ਉਹ ਪੋਸਟਾਂ 9,60,000 ਖਾਲੀ ਨੇ।
हूँ पोस्टा भरनी हो जो 30 लाख बंदा है वो वख वख मंत्रालय चा रेलवे मिनिस्ट्री चा पोस्ट एंड टैलीग्राफ चा वो होर कि है ठीक है ना जी वो सिक्ख्या चा है सेहत च है सैकड़े महकमे च वह जोड़े ने जो उन्होंने आपका काम नहीं आता दो नंबर के आए हुए ने पैसे दे के आए हुए ने झूठे सर्टिफिकेट राही आए हुए हैं उन्होंने जेड़े भी जी तो फिर वो नहीं काम कर सकते नहीं काम कर जब वो काम गलत कर लें तो जेड़े चंगे ने उन्होंने भी मन टुट जाता बोझ पै गया एक तो उन्होंने बोझ पै जाता दूजे उन्होंने लगता भी असं चंगा कर की करेंगे जे 10 बंदे बैठे उन्होंने जो 4 चंगे ने जी वो कहने 40 का तो असं ठीक कर देंगे जे बाकी 60 का खराब करेंगे ये तो फिर वो जो ही हो गया सिस्टम लेना की है जी सिस्टम कलैप्स होंगे जी असं आजादी की लड़ाई तो बाद यही सीखा सी जी भी नहीं असं सिस्टम चला सिस्टम साढ़े वास्ते पहला है साडा निज उस तो बाद है ठीक है अज निज उपर आ गया सिस्टम पिछे चला गया इस करके अज आप देखते हैं भी सारे हूँ दूजा पक्ष जिहड़ा पेपर लीक की आप गल करते हैं ये कानून तो आना मैं बाद च बिल्कुल ठीक है तुसीं ये देखो भी पेपर लीक क्यों होंदा है कानून बनाया है ये बिना देखे भी लीक क्यों होंदा है ये कहिंदे लीक रोकनी है जी लीक तो तां रोकेंगे जे पहिलां पता हो भी लीक होंदा क्यों है इहदे विच गुरु साहब ने आख्या रोग दारू दोवें बुझे तां तू वैस जान रोग तो बुझण भी लीक होंदा ये मान लिया भी माफिया ने जी पैसे दे के लीक होंदा वो माफिया तो लीक कराने वास्ते बनया ना जी पैसे तो लीक कराने वास्ते पर लीक क्यों कराया जाता डिमांड क्यों ये लोड़ क्यों है एग्जैक्टली बिल्कुल ठीक ये तो सोचे ही नहीं ना कि कानून सारे कानून च 11 पेज का कानून है जी चो 6 पेज इफेक्टिव ने ठीक है जो बाकी 4-5 शड्यूल फलाना ये वो है एक एक दो लाइन ने एक एक पेज से उसके विच किते भी ये नहीं दस्या भी पेपर लीक होंदा क्यों है ठीक है जी उसे ये लिखा भी जेड़ा पेपर लीक करेंगे उन्होंने असं आ करेंगे आ करेंगे आ जुर्माने करेंगे बीमारी तो बाद की दवाई है भी बीमारी तो बाद की दवाई है जी ये मैं छोटी जी डॉक्टरी किते चो एक उदाहरण दें प्लीज मैंने किसी ने पूछा भी सर्जरी बड़ी तुम करते हो ठीक हो जाता मरीज तो आ जे असी डायबिटीज़ हो गई सह चढ़न लग गया एलर्जी हो गई गैसट्राइटिस हो गई किडनी फेल हो रही है लिवर के फैटी लिवर हो गया ये हो गया भी इन्हों का कोई इलाज नहीं होंगे कहना दवाई दे जाओ जी ब्लड प्रैशर की दवाई दे जाओ जी मैं गल असल यह है भी साडा फलसफा है बेस जरा पिछे वो हैगा असं न्यूटन की फिजिक्स से चलते हैं ठीक है भी बॉडी एक मशीन है ये तो कोई पुरजा ज्यादा मैनुफैक्चर डिफेक्ट है जहाँ पुरजा घस गया जहाँ टुट गया तो जहाँ तो पुरजा बदल दो जो कढ़ दो आ गल है बस वो सर्जरी कामयाब है क्योंकि मशीन के फिट आती है कम बन पै गया पेट च बन खोल दो नहीं तो कट के जोड़ दो बिल्कुल जिम्मे अगे ट्यूब फुट जाती ना साइकिल की वो कट के जोड़ दिता टुट ला दिता सो यगा तरीका कोई चीज़ फस गई अंदर बैटरी पाओ कढ़ दो बाहर वह तो तरीका ही है कोई भीड़ा हो गया रस्ता हूँ अंदरों खोल दो खोल दो जिन्हें जिम्मे कड़बूत देंदे होंगे अगर जुत्तियां सो वो कामयाब पर जी मेडिसिन है डायबिटीज़ है शुगर बढ़ रही है ये तो पता नहीं क्यों बढ़ रही है असं तेरी शुगर हटा दे ठीक कर दें जाने कि छत चो है ये देखे नहीं भी छत चो पानी है वो कहना जी फर्श से पानी है उन्होंने नहीं पता भी ये चोना वो कहना कोई नहीं इतने नाली पट दें जी कहना वो कहना कि नीचे नाली रू कहने तो सारी उम्र रखनी क्योंकि नहीं तो पता ही नहीं भी पानी आ कितों रहा पाइप चो आ रहा है सीवरेज पाइप चो आ रहा है छत चो आ रहा कितों आ रहा पता ही नहीं उन्होंने कोई ना वो लभ सकता सो इस करके अज असी जेड़ा ये नाली पट्टन वाला काम करे ठीक है जी जेड़ा नाले दी सफाई मोरे करी जांदे पर पिछों गंद आउणा बंद हां एग्जैक्टली ओदा कारण ही नहीं समझा भी ये गंदा क्यों होया बिल्कुल ठीक है हुण इह का इह है हुण मैं कहना भी ये गंदा होया क्यों है जी तुसी भारत दे विच 40,80,000 40 करोड़ 80 लाख लोग ने जेड़े काम कर रहे हैं कितना कितने प्राइवेट च सरकारी च होर सारा प्रोडक्शन कर रहे किसी ना किसी हाँ जी काम च लगे हुए ठीक है उन्होंने सिर्फ 6% लोग ने जेड़े सरकारी संतंत्र च काम कर रहे हैं ठीक है सने सूबे सने सारे कासे दे इहदा मतलब 2.5 करोड़ होए ठीक हो गया ठीक है 38 करोड़ तो कोई होर ने ना तुसी कदे सुनया भी आ टाटा वालिया ने भर्ती करी आ अंबानी ने करी आ अडानी ने करी आ इन्होंने पेट्रोल पंपा ते रखने सी आ इन्होंने गैस स्टेशन ते रखने सी आ इन्होंने होटलों की चेन ते रखने सी आ एयरलाइन ते रखने सी भी उत्थे पेपर लीक हो गया नहीं उसे हेराफेरी होगी तनखाहां भी बड़ी मोटियां हैगियां ने प्राइवेट काम च कदे नहीं हुंदा नहीं हुंदा ना इहदा मतलब जे उत्थे भर्ती ठीक हो रही है और 38 करोड़ बंदे दी ठीक हो रही है जी चाहे वो दिहाड़ी अदा रही है तो फिर थोड़े तो 2.5 करोड़ की क्यों नहीं ठीक होंगी थोड़े कोई नुकसान है क्योंकि 38 करोड़ तो पैर ठीक हो रही है जी उसे उसे देश उसे करंसी उसे मुल्क उन्ना ही अदारों उन्ना ही सूबे जी
ਇਹਦਾ ਮਤਲਬ ਕਿਤੇ ਵੱਡੀ ਗੜਬੜ ਹੈ ਤੁਹਾਡੇ ਸਿਸਟਮ 'ਚ ਜੀ। ਹੁਣ ਉਹ ਸਿਸਟਮ ਨੂੰ ਕੀ ਗੜਬੜ ਹੈ? ਗੜਬੜ ਦੇ ਉਹਦੇ ਦੋ ਪੱਧਰ ਨੇ ਜੀ। ਇੱਕ ਪੱਧਰ ਇਹ ਹੈ ਵੀ ਜੇ ਚੋਰ ਅਤੇ ਚੌਕੀਦਾਰ ਰਲ ਜਾਣ ਤਾਂ ਫਿਰ ਤੁਸੀਂ ਘਰ ਦਾ ਰਾਖਾ ਨਹੀਂ ਰਹਿ ਸਕਦਾ ਕੋਈ, ਠੀਕ ਹੈ। ਜੇ ਰਾਖਾ ਹੈ ਜਿਹੜਾ ਉਹੀ ਰਾਜਣ ਬਣ ਜੇ ਅਤੇ ਫਿਰ ਬਚਾਏਗਾ ਡੋਡੀ ਕੌਣ ਜੀ? ਉਹ ਜਿਵੇਂ ਇੱਕ ਗੀਤ ਹੁੰਦਾ ਤੇਰੀ ਡੋਡੀ ਡੁੱਟੀ ਕਹਾਰਾਂ ਜੀ, ਉਹ ਕਹਾਰ ਹੀ ਡੋਡੀ ਡੁੱਟਣ ਲੱਗ ਗਈ। ਅੱਜ ਸਾਡਾ ਸਰਕਾਰੀ ਸਿਸਟਮ ਭ੍ਰਿਸ਼ਟ ਹੋ ਗਿਆ ਜੀ। ਜਿਹੜੇ ਵੀ ਇਮਤਿਹਾਨ ਲੈਂਦੇ ਨੇ ਜੀ ਉਹ ਰਲੇ ਹੁੰਦੇ ਨੇ ਜਿਹੜੇ ਕੰਡਕਟ ਕਰਨ ਵਾਲੇ, ਉਹ ਕਿਸੇ ਨਾ ਕਿਸੇ ਪੱਧਰ 'ਤੇ ਰਲੇ ਹੁੰਦੇ ਨੇ। ਉਹਨਾਂ ਦੀ ਕੋਈ ਨਾ ਕੋਈ ਅੱਗੇ ਪਹੁੰਚ ਹੁੰਦੀ ਹੈ, ਠੀਕ ਹੈ। ਉਹ ਪੈਸਾ ਵੰਡਦੇ ਵੀ ਨੇ ਅਤੇ ਉਹਨਾਂ ਨੂੰ ਕੋਈ ਕੁਛ ਉਹਨਾਂ ਦੀ ਵਾਹ ਵਾਹ ਨਹੀਂ ਝਾਕ ਸਕਦਾ, ਰੋਹ ਬਣਾ ਰਹਿੰਦੇ ਨੇ, ਉੱਪਰ ਉਹਦਾ ਹੱਥ ਪੈਂਦਾ ਪੂਰਾ, ਠੀਕ ਹੈ। ਉਹ ਰੋਹ ਬਣਾ ਰਹਿੰਦੇ ਨੇ ਕਿਉਂਕਿ ਉਹ ਰਲੇ ਹੋਏ ਨੇ, ਰੋਹ ਬਣਾ ਰਹਿੰਦੇ ਨੇ, ਇਸ ਕਰਕੇ ਲੀਕ ਹੋ ਰਿਹਾ। ਹੁਣ ਤੁਸੀਂ ਕਹੋਗੇ ਉਹ ਤਾਂ ਫਿਰ ਹੋ ਗਿਆ ਨਾ ਵੀ ਚਲੋ ਤਕੜੇ ਬੰਦੇ ਲੀਕ ਕਰ ਰਹੇ ਨੇ, ਫਿਰ ਤਾਂ ਗਰੀਬ ਵਾਸਤੇ ਵੀ ਲੀਕ ਹੋ ਸਕਦਾ, ਥੋੜ੍ਹੇ ਪੈਸੇ ਨਾਲ ਉਹ ਪੈਸਿਆਂ ਦਾ ਸਵਾਲ ਹੈ ਜੀ। ਪਰ ਲੀਕ ਫਿਰ ਵੀ ਅਜੇ ਇਹ ਨਹੀਂ ਵੀ ਕਿਉਂ ਹੁੰਦਾ ਜੀ, ਇਹ ਤਾਂ ਉਹ ਕਰਦੇ ਕਿਵੇਂ ਨੇ, ਕਿਉਂ ਕਰਦੇ ਨੇ, ਪੈਸੇ ਲੈਂਦੇ, ਫਾਰਮੂਲੇ ਦੀ ਗੱਲ ਹੈ। ਹੁੰਦਾ ਕਿਉਂ ਹੈ? ਹੁੰਦਾ ਇਸ ਕਰਕੇ ਹੈ ਕਿ ਸਰਕਾਰੀ ਨੌਕਰੀ 'ਚ ਕੋਈ ਜ਼ਿੰਮੇਵਾਰੀ ਨਹੀਂ, ਕੰਮ ਕਰੋ ਨਾ ਕਰੋ ਪੱਕੀ ਸਾਰੀ ਉਮਰ ਦੀਆਂ ਰੋਟੀਆਂ, ਯਾਨੀ ਜਦੋਂ ਨੌਕਰੀ ਮਿਲ ਗਈ ਬੰਦਾ ਕਹਿੰਦਾ ਹੁਣ ਐਸ਼ਾ ਵੀ। ਹਾਂ ਜੀ, ਅਤੇ ਬਹੁਤ ਸਾਰੇ ਕਿੱਤੇ ਐਸੇ ਨੇ ਜਿਨ੍ਹਾਂ 'ਚ ਸਰਕਾਰੀ 'ਚ 20 ਗੁਣਾ ਪੈਸੇ ਮਿਲ ਰਹੇ ਨੇ, 25 ਗੁਣਾ ਪੈਸੇ ਮਿਲ ਰਹੇ ਨੇ, 10 ਗੁਣਾ ਮਿਲ ਰਹੇ ਨੇ। ਜੇ ਮੈਂ ਦੇਖਾਂ ਵੀ ਜਿਹੜੇ ਸਕੂਲ ਟੀਚਰ ਲਾ ਲਓ ਜੀ, ਜਿਹੜਾ ਪ੍ਰਾਈਵੇਟ 'ਚ ਸਕੂਲ ਟੀਚਰ ਲੱਗਿਆ ਹੋਇਆ ਹੈ ਉਹਨੂੰ ਮਿਲਣਾ 10-15 ਹਜ਼ਾਰ ਰੁਪਈਆ ਜੀ, ਜਿਹੜਾ ਸਰਕਾਰੀ 'ਚ ਉਹਨੂੰ ਉਸੇ ਦੇ ਮੁਕਾਬਲੇ ਉਹਨੂੰ 80 ਹਜ਼ਾਰ ਮਿਲਣਾ, ਠੀਕ ਹੈ। ਇੱਥੇ ਰੋਜ਼ ਜਾਂ ਮਾੜੀ ਜਿਹੀ ਇੱਧਰ ਉੱਧਰ ਦੀ ਗੱਲ ਕਰੀ ਤਾਂ ਵੀ ਉਹਨਾਂ ਨੇ ਪੁੱਛ ਦੱਸ ਕਰਨੀ, ਉੱਥੇ ਕਿਸੇ ਨੂੰ ਪੁੱਛਣਾ ਹੀ ਨਹੀਂ, ਜਾਓ ਨਾ ਜਾਓ ਕੁਛ ਕਰੋ ਨਾ, ਫਿਰ ਅਗਲਾ ਪੈਸੇ ਦੇਊਗਾ ਨਾ ਜੀ। ਫਿਰ ਉਹ ਜਿਹੜਾ ਟੈਸਟ ਕਹਿੰਦੇ ਨੇ ਉਹਨੂੰ ਜੀ, ਟੀਚਰ ਐਲੀਜੀਬਿਲਟੀ ਟੈਸਟ, ਹਾਲਾਂਕਿ ਉਹਦੇ ਰਾਹੀਂ ਅਪਾਇੰਟਮੈਂਟ ਨਹੀਂ ਹੋ ਜਾਣੀ ਜੀ, ਉਹ ਐਲੀਜੀਬਿਲਟੀ ਲੈਣ ਵਾਸਤੇ ਵੀ ਉਹ ਫਿਰ ਹੇਰਾਫੇਰੀ ਕਰੇਗਾ, ਹਾਲਾਂਕਿ ਉਹਦੇ 'ਚ 2% 4% ਰਿਜ਼ਲਟ ਆਉਂਦਾ, ਮਸੀਂ 100 'ਚੋਂ ਮਸਾਂ ਹੀ 2-4% ਆਉਂਦਾ, ਮੈਂ ਹਰ ਵਾਰੀ ਦੇਖਦਾ ਜੀ, ਉਹ ਪੇਪਰ ਰਿਸਾਰ ਨਹੀਂ ਹੁੰਦਾ। ਸੋ ਇੱਕ ਤਾਂ ਕਾਰਨ ਇਹਦਾ ਵੱਡਾ ਇਹ ਹੈ ਕਿ ਸਰਕਾਰੀ ਨੌਕਰੀ ਦੇ ਵਿੱਚ ਕਿਸੇ ਜ਼ਮਾਨੇ 'ਚ ਜਦ ਅਸੀਂ ਨੌਕਰੀਆਂ ਕਰੀਆਂ ਨੇ ਉਦੋਂ ਇੱਦਾਂ ਲੀਕ ਨਹੀਂ ਹੁੰਦੇ ਸੀ। ਅੱਛਾ, ਉਦੋਂ ਨਹੀਂ ਸੀ ਹੁੰਦੇ? ਨਹੀਂ ਹੁੰਦੇ ਸੀ, ਠੀਕ ਹੈ। ਕਿਤੇ ਕਿਤੇ ਮਾੜੀ ਮੋਟੀ ਸਿਫਾਰਿਸ਼ ਲਾੜੀ, ਹੋਰ ਲਾੜੀ, ਇਹ ਦਾ ਕੰਮ ਚੱਲਦਾ ਸੀ, ਥੋੜ੍ਹੀ ਤੈਨੂੰ ਪੈਸੇ ਚਾਰ ਦੇ ਕੇ ਵਪਾਰ ਪਹਿਲਾਂ ਪਿੱਛੋਂ ਲੈ ਲਿਆ ਬਸ। ਅਤੇ ਉਹਦਾ ਕਾਰਨ ਇਹ ਸੀ ਵੀ ਉਦੋਂ ਪ੍ਰਾਈਵੇਟ ਅਤੇ ਸਰਕਾਰੀ 'ਚ ਜਿਹੜਾ ਸੀ ਪੈਸੇ ਦਾ ਫਰਕ ਨਹੀਂ ਸੀ ਬਹੁਤਾ। ਅੱਛਾ, ਤਨਖਾਹਾਂ ਤਕਰੀਬਨ ਬਰਾਬਰ ਬਰਾਬਰ ਸੀਆਂ। ਜੇ ਸਰਕਾਰੀ ਸਕੂਲ ਦੇ ਵਿੱਚ 100 ਰੁਪਏ ਮਾਸਟਰ ਨੂੰ ਮਿਲਦਾ ਸੀ, ਪ੍ਰਾਈਵੇਟ ਵਾਲੇ 80 ਦਿੰਦੇ ਸੀ, ਕਈ 100 ਵੀ ਦਿੰਦੇ ਸੀ, ਕਈ 120 ਦਿੰਦੇ ਸੀ, ਠੀਕ ਹੈ। ਮੈਂ ਇਹੋ ਜਿਹੀ ਵੀ ਦੇਖੇ, ਇਹਦਾ ਮਤਲਬ ਗੈਪ ਨਹੀਂ ਸੀ ਵੱਡਾ, ਠੀਕ ਹੈ। ਇੱਦਾਂ ਹੀ ਜੇ ਸਰਕਾਰੀ ਨੌਕਰੀ 'ਚ ਪ੍ਰਾਈਵੇਟ ਨੌਕਰੀ ਦਾ ਦੂਜਾ ਪਾਸਾ ਦੇਖੀਏ, ਜਿਵੇਂ ਇੱਕ ਜਿਹੜਾ ਚੌਥਾ ਦਰਜਾ ਕਰਮਚਾਰੀ ਹੁੰਦਾ ਉਹਨੂੰ 60 ਰੁਪਏ ਮਿਲਦੇ ਸੀ ਤਨਖਾਹ ਦੇ, ਜਾਂ ਕਦੇ 80 ਮਿਲਦੇ ਸੀ, ਜਾਂ 100 ਮਾਸਟਰ ਮਹੀਨੇ ਦਾ ਸੀ, ਮਹੀਨੇ ਦਾ, ਠੀਕ ਹੈ। ਉਹ 60 ਰੁਪਏ ਮਹੀਨੇ 2 ਰੁਪਏ ਹੋ ਗਏ, ਚਲੋ ਉਹਨੇ 24-25 ਦਿਨ ਜਾਣਾ। ਜਿਹੜਾ ਦਿਹਾੜੀ ਸੀ ਉਹ 1.25-2 ਰੁਪਏ ਦੀ ਸੀਗੀ, ਜਿਹੜਾ ਬੰਦਾ ਜਮਾਂ ਹੀ ਕੈਜੂਅਲ ਲੇਬਰ ਹੈ ਉਹਨੂੰ ਵੀ 1.25 ਦੇ ਹਿਸਾਬ ਨਾਲ, ਜੇ ਉਹ 24 ਦਿਨ ਕੰਮ ਕਰਦਾ ਹੈ ਤਾਂ ਆਪੇ ਹਿਸਾਬ ਲਾ ਲਓ ਵੀ ਉਹਨੂੰ 44 ਰੁਪਏ ਮਿਲ ਗਏ, ਬਿਲਕੁਲ ਠੀਕ ਹੈ, 42 ਰੁਪਏ ਜੀ। ਅਤੇ ਉਹ 42 ਰੁਪਏ ਉਹਨੂੰ 60 ਰੁਪਏ ਉਹਦੇ ਵਾਸਤੇ ਉਹ ਬਹੁਤਾ ਜ਼ੋਰ ਨਹੀਂ ਲਾਏਗਾ, ਕਿਉਂਕਿ ਜੋਬ ਆਪਦੀ ਮਰਜ਼ੀ ਦਾ ਕਰਦਾ, ਫਿਰ ਉਹ ਸਰਕਾਰੀ ਜਾਣਾ ਵੀ ਪੈਂਦਾ। ਸੋ ਉਹ ਜਿਹੜਾ ਗੈਪ ਨਹੀਂ ਸੀ ਵੱਡਾ, ਗੈਪ ਨਾ ਹੋਣ ਕਰਕੇ ਇਹਦੇ ਵਿੱਚ ਅੱਛਾ ਜ਼ਿੰਮੇਵਾਰੀ ਜ਼ਿਆਦਾ ਸੀ, ਪੁੱਛਦਾ ਸੀ, ਇਹ ਨਹੀਂ ਵੀ ਕੰਮ ਨਹੀਂ ਕਰੋਗੇ ਤੁਸੀਂ, ਲੋਕ ਪੁੱਛਦੇ ਸੀ, ਹੁਣ ਪੁੱਛਦਾ ਸੀ ਕੋਈ ਨਹੀਂ, ਹੁਣ ਸੁਣਦਾ ਕੋਈ ਨਹੀਂ, ਤੁਸੀਂ ਕਰ ਲਓ ਸ਼ਿਕਾਇਤਾਂ ਜਿਹੜੀਆਂ ਕਰਨੀਆਂ ਨੇ, ਮੈਂ ਆਊਂਗਾ ਉਦਾਹਰਨ ਕੱਲ੍ਹ ਇੰਡੀਅਨ ਐਕਸਪ੍ਰੈਸ 'ਚ ਬੜਾ, ਉਹਨੇ ਸਾਰੀਆਂ ਸਟੇਟਮੈਂਟ ਦਿੱਤਾ ਵੀ ਅਸੀਂ ਪੰਜਾਬ ਛਾਪਿਆ ਨਹੀਂ ਉਹਦੇ 'ਚ, ਹਾਲਾਂਕਿ 5 ਸਾਲਾਂ 'ਚ ਪੰਜਾਬ 'ਚ ਬਹੁਤ ਕੁਛ ਹੋਇਆ, ਠੀਕ ਹੈ ਜੀ। ਅਤੇ ਕਿਉਂਕਿ ਉਹਨਾਂ ਨੇ ਜਿਹੜੀਆਂ ਸਟੇਟਮੈਂਟ ਦੇਖਣੀਆਂ ਦੇਖਣੀਆਂ, ਅਤੇ ਜਿੰਨਾ ਕੰਮ ਕਾਰ ਹੋਇਆ ਕਰ ਲਿਆ, ਹਾਂ ਉਹ ਨਹੀਂ ਵੱਡਾ ਹੈ ਉਹ ਜੀ, ਉਹਨਾਂ ਨੇ ਐਂ ਨਹੀਂ ਹੈ, ਉਹਨਾਂ ਨੇ 1,40,00,000 ਬੰਦਾ ਅਪੀਅਰ ਹੋਇਆ, ਯਾਨੀ ਕਿ 1% ਪਾਪੂਲੇਸ਼ਨ ਇਹਨਾਂ ਟੈਸਟਾਂ 'ਚ ਪਿਛਲੇ 5 ਸਾਲ 'ਚ ਅਪੀਅਰ ਹੋਈ ਹੈ, ਠੀਕ ਹੈ ਜੀ, ਜਿਹਨਾਂ ਦਾ ਉਹਨੇ ਮੁਤਾਲਿਆ ਕਰਿਆ, ਉਹਦੇ ਵਿੱਚ 1,04,000 ਪੋਸਟਾਂ ਦੇ ਵਾਸਤੇ ਹੋਇਆ, ਤਕਰੀਬਨ 21 ਸਟੇਟਾਂ 'ਚ ਹੋਇਆ। ਸੋ ਉਹਨਾਂ ਨੇ ਕੋਈ ਛੋਟੀ ਮਿਹਨਤ ਨਹੀਂ ਕਰੀ, ਪੋਸਟਾਂ ਕਿੰਨੀਆਂ ਸੀ, ਬੰਦੇ ਕਿੰਨੇ ਅਪੀਅਰ ਹੋਏ, ਕੀ ਸਾਰਾ, ਬੜੀ ਵੱਡੀ ਮਿਹਨਤ ਆ ਉਹ, ਉਹ ਨਹੀਂ ਮੈਂ ਕੋਈ ਉਹਨੂੰ ਉਹ ਮੈਂ ਜੇ ਕਰਦੀ ਉਹ ਤਾਂ ਪਤਾ ਨਹੀਂ ਕਿੰਨਾ ਚਾਹੀਦਾ, ਉਹ ਤਾਂ ਔਰਗੇਨਾਈਜੇਸ਼ਨ ਹੈ। ਸੋ ਬਹੁਤ ਅੱਛੀ ਆ, ਮੈਂ ਤੁਹਾਨੂੰ ਪੰਜਾਬ ਦਾ ਤਾਂ ਕਿਹਾ ਵੀ ਕਈਆਂ ਨੂੰ ਐਂ ਲੱਗੂਗਾ ਉਹ ਪੜ੍ਹ ਕੇ ਵੀ ਸ਼ਾਇਦ ਪੰਜਾਬ 'ਚ ਤਾਂ ਹੁੰਦਾ ਨਹੀਂ ਜੀ, ਹੁੰਦਾ ਹੈ ਪਰ ਮੈਂਸ਼ਨ ਨਹੀਂ ਹੈ, ਹਾਂ ਉਹ ਕਿਉਂਕਿ ਉਹਨਾਂ ਨੇ ਕੁਛ ਸਟੇਟਾਂ ਕਰੀਆਂ ਨੇ, ਠੀਕ ਹੈ। ਉਹ ਜਿਹੜਾ ਲੀਕ ਹੋਣ ਦੇ 3 ਕਾਰਨ, ਇੱਕ ਤਾਂ ਤਨਖਾਹ ਦਾ ਵਾਧਾ, ਤਨਖਾਹਾਂ ਦਾ ਵਾਧਾ, ਕੰਮ ਦੀ ਕੋਈ ਜ਼ਿੰਮੇਵਾਰੀ ਨਹੀਂ, ਗਲਤੀ ਦੀ ਕੋਈ ਸਜ਼ਾ ਨਹੀਂ ਹੈ। ਅੱਛਾ, ਨਹੀਂ ਬੰਦੇ ਸਸਪੈਂਡ ਹੁੰਦੇ ਆ,
ਕਿੱਥੇ ਹੁੰਦੇ ਨੇ? ਇਹ ਤਾਂ ਬੜਾ ਰੇਅਰ ਹੈ, ਇਹ ਤਾਂ ਹੁਣ ਈਡੀ ਦੇ ਛਾਪਿਆਂ ਤੋਂ ਆਪਾਂ ਦੇਖ ਲੈਂਦੇ ਹਾਂ ਜੀ, ਕਹਿਣ ਦੀ ਗੱਲ ਦੂਰ ਹੋ ਜਾਂਦੀ ਹੈ, ਈਡੀ ਦੇ ਛਾਪੇ ਕਿੰਨਾ 'ਤੇ ਪੈ ਰਹੇ ਨੇ, ਕਿੰਨਾ 'ਤੇ ਨਹੀਂ ਪੈ ਰਹੇ। ਲੋਕਾਂ ਨੇ ਹਾਸੇ 'ਚ ਕਹਿਤਾ ਵੀ ਇਹ ਤਾਂ ਵਾਸ਼ਿੰਗ ਪਾਊਡਰ ਨਰਮੇ ਵਾਲੀ ਕਰਦਾ, ਹੁਣ ਤਾਂ ਨਿਰਮਾ ਵੀ ਫੇਲ ਹੋ ਗਿਆ ਕਹਿ ਰਹੇ ਹੈ ਵੀ ਉਹ ਵਾਸ਼ਿੰਗ ਮਸ਼ੀਨ 'ਚ ਪਾ। ਸੋ ਇਹ ਬੜਾ ਕੁਛ ਹੈ ਜੀ, ਜੇ ਗਦੀ ਮਾਰੀ ਸਾਡੇ ਆਨੰਦ ਕੋਪ ਤਾਂ ਗਦੀ ਮਾਰੀ ਦਾ ਨਹੀਂ ਕੋਈ ਦੋਸ਼। ਹੁਣ ਮੈਂ ਇਸ 'ਤੇ ਆਉਣਾ ਕਿਵੇਂ, ਕਿਉਂਕਿ ਮੈਂ ਤਾਂ ਇਹ ਪੇਪਰ ਲੀਕ ਬੰਦ ਕਰੇ ਨੇ, ਮੈਂ ਫੜੇ ਨੇ, ਮੈਨੂੰ ਫੜਨੇ ਸੌਖੇ ਹੀ ਆ, ਕੋਈ ਔਖਾ ਕੰਮ ਨਹੀਂ, ਜੇ ਕਰਨਾ ਹੋਵੇ ਹੋ ਸਕਦਾ। ਹਾਂ, ਇਹ ਰਲੇ ਹੋਏ ਮੈਂ ਕਿਉਂ ਕਹਿਣਾ, ਠੀਕ ਹੈ ਜੀ। ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਜੀ ਜਿਹੜਾ ਇਹਦੇ ਵਿੱਚ ਸ਼ਾਮਿਲ ਹੈ ਇਹ NTA ਨੈਸ਼ਨਲ ਟੈਸਟਿੰਗ ਏਜੰਸੀ ਜੀ, ਵੀ ਜਿਹੜੇ ਦਾਖਲੇ ਦੇ ਟੈਸਟ ਲੈਣੇ ਨੇ ਨਾ, ਇਹ ਐਕਟ 'ਚ ਸ਼ਾਮਿਲ ਹੈ, ਠੀਕ ਹੈ, ਵੀ ਜੋ ਉਡੀਕ ਕਰੇਗਾ ਕੋਈ ਮਾਫੀਆ, ਠੀਕ ਹੈ, ਤਾਂ ਉਹ ਵੀ ਇਹਦੇ 'ਚ ਸ਼ਾਮਿਲ ਸ਼ਾਮਿਲ ਹੋਏ। ਇੱਕ ਮਾਫੀਆ ਉਡੀਕ ਕਰਦਾ ਸੀ ਤੁਹਾਡੇ ਜ਼ਮਾਨੇ 'ਚ ਵੀ, ਜਦ ਮੈਂ ਰਜਿਸਟਰ ਲੱਗਿਆ ਉਦੋਂ ਪਹਿਲਾਂ 5 ਸਾਲ ਉਹ ਲਗਾਤਾਰ ਲੀਕ ਹੋ ਰਹੇ ਸੀ, ਹਰ ਸਾਲ ਲੀਕ ਹੁੰਦਾ ਸੀ, ਇੱਕ ਦੋ ਵਾਰੀ ਤਾਂ ਦੁਬਾਰਾ ਵੀ ਕਰਨਾ ਪਿਆ, ਰੌਲਾ ਵੀ ਪੈਂਦਾ, ਰੌਲਾ ਨਹੀਂ, ਰੌਲਾ ਪੈਂਦਾ ਸੀ, ਇੱਕ ਦੋ ਵਾਰੀ ਦੁਬਾਰਾ ਕਰਨਾ ਪਿਆ, ਨਹੀਂ ਵਿੱਚ ਟਕ ਜਾਂਦਾ ਸੀ। ਇੱਕ ਵਾਰੀ ਮੈਨੂੰ ਕਿਸੇ ਨੇ ਪੁੱਛਿਆ 2003-04 'ਚ, ਕਹਿੰਦੇ ਇਹ ਕਿਉਂ ਹੁੰਦਾ? ਮੈਂ ਕਿਹਾ ਰਲੇ ਹੋਏ ਨੇ, ਇਹ ਖੁਦ ਲੀਕ ਕਰਦੇ ਨੇ। ਅੱਛਾ, ਸਿੱਧਾ ਕਹਿਤਾ? ਮੈਂ ਡਿਪਾਰਟਮੈਂਟ ਸੀ, ਹਾਂ, ਮੈਂ ਤਾਂ ਮੂੰਹ ਫੜਨਾ। ਮੈਨੂੰ ਤਾਂ ਕਈ ਕਹਿੰਦੇ ਨੇ ਵੀ ਆਪਦੇ ਆਪ ਨੂੰ ਬੜਾ ਇਮਾਨਦਾਰ ਸਮਝਦਾ, ਮੈਂ ਕੋਈ ਇਮਾਨਦਾਰ ਨਹੀਂ ਹਾਂ, ਮੇਰੀ ਤਾਂ ਮਜਬੂਰੀ ਹੈ ਇਮਾਨਦਾਰ ਰਹਿਣਾ। ਮੈਨੂੰ ਤੁਸੀਂ ਕੀ ਕਹੋਗੇ ਵੀ ਆਹ ਪਿਆਰ ਨਾਲ ਬੜਾ ਗੱਲਾਂ ਮਾਰਦਾ ਸੀ, ਆਹ ਇਹ ਚਾਹੇ ਇਦੋਂ ਵੀ ਜਾਲਕ ਹੈ, ਮੈਨੂੰ ਇਹ ਸ਼ਰਮ ਹੈ ਜੀ। ਪਰ ਜੇ ਸ਼ਰਮ ਲਾਤੀ ਹੋਵੇ, ਕਹਿੰਦੇ ਜਿਹਨੇ ਲਾਤੀ ਦੋਈ ਉਹਦਾ ਕੀ ਕਰੇ ਕੋਈ ਕੋਈ। ਸੋ ਇਹਦੇ ਵਿੱਚ ਕੀ ਹੋਇਆ, 5 'ਚ ਲੀਕ ਹੋਇਆ, ਰਿਜ਼ਲਟ ਵੀ ਕੱਢਤਾ, ਰੌਲਾ ਪੈ ਗਿਆ ਸਾਰਾ। ਅੱਛਾ, ਲੀਕ ਹੋਣ ਦੇ ਬਾਵਜੂਦ ਵੀ ਰਿਜ਼ਲਟ ਕੱਢਦਾ? ਹਾਂ, ਮੈਨੂੰ ਕਿਸੇ ਨੂੰ ਪੁੱਛਿਆ ਵੀ ਰਿਜ਼ਲਟ ਕਿਉਂ ਕੱਢਦਾ? ਮੈਂ ਪੈਸੇ ਖਰੇ ਕਰਨੇ ਸੀ, ਜਿਹੜੇ ਪੈਸੇ ਰਹੇ ਉਸਨੂੰ ਕਰਨੇ, ਦੇਖ ਭਾਈ ਅਸੀਂ ਤਾਂ ਰਿਜ਼ਲਟ ਕੱਢਦਾ, ਹੁਣ ਅਸੀਂ ਕੀ ਕਰੀਏ? ਉਹ ਪੇਪਰ ਹੋਇਆ ਕੈਂਸਲ, ਠੀਕ ਹੈ। ਤੁਸੀਂ ਮੰਨੋਗੇ ਜਿਹਨਾਂ ਨੇ ਦੁਬਾਰਾ ਕਰਿਆ, ਮੈਂ ਕਹਿਣਾ ਨਹੀਂ ਚਾਹੁੰਦਾ ਜੀ, ਜਿਹੜੀ ਯੂਨੀਵਰਸਿਟੀ ਨੇ ਦੁਬਾਰਾ ਕਰਿਆ ਅਤੇ ਇਹ ਕਹਿ ਕੇ ਵੀ ਅਸੀਂ ਕਰਾਂਗੇ, ਉੱਥੇ ਵੀ ਲੀਕ। ਅੱਛਾ, ਫਿਰ ਦੂਜੀ ਵਾਰੀ ਲੀਕ ਹੋ ਗਿਆ? ਹਾਂ, ਪੱਕਾ ਅਖਬਾਰਾਂ 'ਚ ਖਬਰ ਆਈ। ਹੁਣ ਲੀਕ ਦਾ ਇੱਕ ਸਬੂਤ ਹੋਰ ਦੱਸ ਦਿੰਦਾ ਜੀ, ਜਿਹੜੀ ਕੁੜੀ ਕਿਤੇ ਕੋਈ 42-43 ਰੈਂਕ 'ਚ ਆਈ ਸੀ, ਉਹ ਸੈਕਿੰਡ ਜਾਂ ਥਰਡ ਰੈਂਕ 'ਤੇ ਆਈ ਹੋਈ ਉਸ 'ਚ, ਕੀ ਬਾਤ ਹੈ, ਅਨਲੀਕਡ ਪੇਪਰ 'ਚ, ਲੀਕ ਵਾਲੇ 'ਚ, ਮਤਲਬ ਇੱਥੋਂ ਪਤਾ ਲੱਗਦਾ ਸੀ ਜੀ। ਪਰ ਜੇ ਉਹਨਾਂ ਨੂੰ ਕਹੋ, ਕਹਿੰਦੇ ਨਹੀਂ ਨਹੀਂ ਅਸੀਂ ਤਾਂ ਬੜੇ ਦੁੱਧ ਧੋਤੇ ਹਾਂ। ਹੁਣ ਐਂ ਗੱਲ ਨਹੀਂ ਹੈਗੀ। ਫਿਰ ਮੈਂ ਉੱਥੇ ਇਹ ਵੀ ਸਟੱਡੀ ਕਰੀ ਜਦ ਮੈਂ ਜਿਸ ਚਲਾ ਗਿਆ ਕਿ ਵੀ ਇਹ ਜਿਹੜੇ ਆਉਂਦੇ ਸੀ ਫਸਟ ਸੈਕਿੰਡ 10-15-20 ਰੈਂਕ, ਉਹ ਬਹੁਤਿਆਂ ਦੀਆਂ ਸੁਪਨੀਆਂ ਲੱਗੀਆਂ ਹੋਣੀਆਂ। ਜਿਹੜੇ ਪਹਿਲੇ 20-25 'ਚ ਆਏ ਨੇ, ਉਹਨਾਂ 'ਚ ਬਹੁਤ ਸਾਰਿਆਂ ਦੀਆਂ ਸੁਪਨੀਆਂ ਲੱਗੀਆਂ ਹੋਣੀਆਂ, ਚੰਗੇ ਮੈਰਿਟ 'ਚ ਆਏ ਹੋਏ ਨੇ ਜੀ। ਇਹਦਾ ਮਤਲਬ ਜਿਹੜਾ ਚੰਗੀ ਮੈਰਿਟ 'ਚ ਆਇਆ ਉਹ ਇਹ ਤਾਂ ਹੋ ਨਹੀਂ ਸਕਦਾ ਉੱਥੇ ਜਾ ਕੇ ਫੇਲ ਹੋ ਜੇ, ਬਿਲਕੁਲ ਠੀਕ। ਨੰਬਰ 4 ਘੱਟ ਆ ਸਕਦੇ ਨੇ, ਉਹ ਪਿੱਛੇ ਰਹਿ ਸਕਦਾ, ਐਂ ਨਹੀਂ ਹੋ ਸਕਦਾ ਇੰਨਾ। ਫਿਰ ਇੱਕ ਅੱਧਾ ਹੋ ਜੇ ਜੀ ਵੀ ਚਲੋ ਜਾ ਕੇ ਨਸ਼ਿਆਂ 'ਚ ਪੈਗਾ ਹੋਊਗਾ, ਬਹਿਬਤਾਂ 'ਚ ਪੈਗਾ ਹੋਊ, ਸਾਰੇ ਤਾਂ ਨਹੀਂ ਪੈਂਦੇ ਸਾਰੇ, ਕਿਉਂਕਿ ਮੈਡੀਕਲ ਦੀ ਪੜ੍ਹਾਈ ਐਸੀ ਹੈ, ਕੁਛ ਉੱਥੇ ਸਿਸਟਮ ਐਸਾ ਕਿ ਪੜ੍ਹਨਾ ਹੀ ਪੈਂਦਾ। ਅਤੇ ਜੇ ਫਿਰ ਵੀ ਉਹਨਾਂ ਨੂੰ ਕੁਛ ਨਹੀਂ ਹੁੰਦਾ ਤਾਂ ਮਤਲਬ ਉਹ ਨਲਾਇਕ ਸੀਗੇ, ਉੱਦਾਂ ਆਏ ਸੀ ਜੀ। ਅਤੇ ਮੈਨੂੰ ਲਾਈ ਇਹ ਕਹਿ ਕੇ ਗਿਆ ਸੀ ਵੀ ਇਹ ਪੇਪਰ ਲੀਕ ਬੰਦ ਕਰਨਾ। ਅੱਛਾ, ਵੀ ਇਹ ਮੋਹਰੀ ਬੰਦ ਤੁਸੀਂ ਕਰਨੀ ਹੋਈ ਆ ਭਾਈ? ਹਾਂ ਜੀ, ਪਿੱਕ ਕਰਕੇ ਲਾਇਆ ਗਿਆ ਸੀ, ਮੈਂ ਨਾ ਕਰ ਰਿਹਾ ਸੀ, ਮੈਨੂੰ ਵਾਰ ਵਾਰ ਕਿਹਾ ਗਿਆ, ਅਤੇ ਅਲਟੀਮੇਟ ਤਾਂ ਬਾਂਹ ਫੜ ਕੇ ਲਿਜਾਣ ਵਾਲੀ ਗੱਲ ਹੋ ਗਈ, ਬਿਲ ਕਰਨਾ ਹੀ ਕਰਨਾ। ਮੈਂ ਫਿਰ ਵਾਈਸ ਚਾਂਸਲਰ ਨੂੰ ਕਿਹਾ, ਮੈਂ ਜੀ ਗੱਲ ਇਹ ਹੈ ਵੀ ਤੁਸੀਂ ਦਖਲਅੰਦਾਜ਼ੀ ਨਹੀਂ ਕਰੋਗੇ ਜੀ, ਮੰਨ ਗਿਆ ਉਹ? ਹਾਂ, ਠੀਕ, ਮੈਂ ਕੋਈ ਸਟੇਟਮੈਂਟ ਨਹੀਂ ਜਾਰੀ ਕਰੋਗੇ। ਕਹਿੰਦੇ ਕਿਉਂ? ਮੈਂ ਜੀ ਤੁਸੀਂ ਰੋਜ਼ ਕਹੀ ਜਾਂਦੇ ਵੀ ਸਰਕਾਰ ਪੈਸਾ ਨਹੀਂ ਦਿੰਦੀ, ਸਰਕਾਰ ਨਿਕੰਮੀ ਹੈ, ਉਹ ਪੇਪਰ ਲੀਕ ਮਾਫੀਆ ਤੋਂ ਸਟੇਟਮੈਂਟਾਂ ਦਵਾ ਰਿਹਾ। ਕਹਿੰਦੇ ਉਹ ਕੌਣ ਹੈ? ਮੈਂ ਬੋਰਡ ਆਫ ਮੈਨੇਜਮੈਂਟ ਕਹਿਤਾ। ਹਾਂ, ਮੈਂ ਹੁਣ ਕਹਿਣਾ ਇੱਥੇ ਬੈਠ ਕੇ ਕਹਿ ਰਿਹਾ, ਜਿਹੜੇ ਉਸ ਬੋਰਡ ਨੇ ਮੇਰੇ 'ਤੇ ਮੁਕੱਦਮਾ ਕਰਨ ਕਰ ਲਵੇ, ਮੈਂ ਸਾਬਤ ਕਰੂੰਗਾ ਜੀ, ਕੋਈ ਮੈਂ ਕੱਚੀਆਂ ਕੁੱਚੀਆਂ ਗੱਲਾਂ ਨਹੀਂ ਕਰਕੇ ਰਾਜੀ ਜੀ। ਮੇਰੇ 'ਚੋਂ ਬਥੇਰੇ ਲੋਕ ਮੁਕੱਦਮੇ ਕਰਦੇ ਨੇ, ਬਥੇਰੇ ਮੇਰੀਆਂ ਸ਼ਿਕਾਇਤਾਂ ਕਰਦੇ ਨੇ, ਕੋਈ ਅਗਲੇ ਨੂੰ ਹੱਕ ਹੈ ਜੀ, ਮੈਂ ਦਿੰਦਾ ਉਹਦਾ ਜਵਾਬ, ਮੈਂ ਥੋੜ੍ਹਾ ਕਹਿਣਾ ਮੈਂ ਤਾਂ ਅਜੀਬ ਬੜਾ ਦੁੱਧ ਤਾਂ, ਮੈਂ ਕਹਿਣਾ ਕੋਈ ਨਹੀਂ ਜੀ ਮੈਂ ਜਵਾਬ ਦੇ ਦਿੰਦਾ, ਠੀਕ ਹੈ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ, ਮੈਂ ਜਾਣ ਸਾਰ ਫੈਸਲਾ ਕਰਦੇ, ਮੈਂ ਪੇਪਰ ਲੀਕ ਨਹੀਂ ਹੋਣ ਦਿੰਦਾ, ਕੋਈ ਮਾਈ ਦਾ ਨਾਮ ਲੀਕ ਕਰਕੇ ਦਿਖਾ ਦੇ, ਠੀਕ ਹੈ। ਨਹੀਂ ਹੋਇਆ। ਅੱਛਾ, ਤੁਹਾਡੇ ਹੁੰਦੇ ਹੋਇਆ ਨਹੀਂ? ਨਾ, ਅਸੀਂ ਪੰਜਾਬ ਵੀ ਨਹੀਂ ਲੱਗੀ, ਪਹਿਲੇ ਸਾਲ ਜੀ ਪੰਜਾਬ ਯੂਨੀਵਰਸਿਟੀ ਪੇਪਰ ਕਰਾਇਆ, ਠੀਕ ਹੈ, ਮੈਨੂੰ ਖਬਰਾਂ ਆਉਣ ਲੱਗ ਗਿਆ। ਮੈਂ ਤਾਂ ਕਹਿਣਾ ਜੇ ਤੁਹਾਡਾ ਡਿਟਰਮੀਨੇਸ਼ਨ ਹੋਵੇ ਜੀ ਵੀ ਜੇ ਪੇਪਰ ਲੀਕ ਹੋ ਰਿਹਾ, ਪੇਪਰ ਲੀਕ ਹੋ ਰਿਹਾ, ਮੈਂ ਕਿਹਾ ਅਸੀਂ ਤਾਂ ਬਾਹਰੋਂ ਕਰਾ ਰਹੇ ਹਾਂ, ਅਸੀਂ ਜਾਂ ਡਰੇ ਹੋਏ ਸੀ ਆਪ ਵੀ ਯਾਰ ਉਹ ਸਰਕਾਰ ਨੇ ਲਾਇਆ ਇਸ ਕਰਕੇ ਵੀ ਲੀਕ ਨਾ ਹੋਵੇ, ਜਾਂ ਨਹੀਂ ਚਲੋ ਕਿਸੇ ਨੂੰ ਪਤਾ ਨਹੀਂ ਲੱਗੇਗਾ। ਖਬਰਾਂ ਵੀ ਆਉਣ ਤਾਂ ਮੈਨੂੰ ਸ਼ੰਕਾ ਪੈ ਗਿਆ ਜੀ ਵੀ ਪੇਪਰ ਲੀਕ ਹੋਏਗਾ। ਸ਼ੰਕਾ ਕਿਉਂ ਪਿਆ? ਤੁਸੀਂ ਬੜੇ ਕਾਹੋ ਅੱਖ ਰੱਖਣੀ ਹੁੰਦੀ ਹੈ। ਅਸੀਂ ਪੋਸਟ ਗ੍ਰੈਜੂਏਟ ਐਂਟਰੈਂਸ ਟੈਸਟ ਕਰਾਇਆ, ਉਹਦੀ ਰਸੀਦ ਮੇਰੇ ਕੋਲ ਆਈ ਪੈਸਿਆਂ ਦੀ ਜਿਹੜੀ ਦਿੱਤੀ ਉਸਨੂੰ, ਉਹ ਰਸੀਦ ਮੈਂ ਇਸ ਤਰ੍ਹਾਂ ਜਿਵੇਂ ਉੱਥੇ ਰੱਖਦਾ ਜੀ, ਬੰਦੇ ਨੂੰ ਇੱਧਰ ਨਹੀਂ ਜਾਣਾ ਪਵੇ, ਉਹ ਸਾਰਾ ਰਸਤਾ ਬਲੋਕ ਹੋਵੇ, ਇੱਥੇ ਹੋਰ ਜ਼ਰੂਰੀ ਚੀਜ਼ਾਂ ਪਈਆਂ ਹੋਣ, ਇਹ ਨਾ ਚੱਕੇ ਉੱਥੋਂ ਰਸੀਦ ਚੁੱਕੇ ਲੈ ਜੇ, ਠੀਕ ਹੈ। ਮੈਂ ਸ਼ਾਮ ਨੂੰ 5 ਵਜੇ ਰਸੀਦ ਰੱਖ ਕੇ ਉੱਥੇ ਅਸਲੀ ਫੋਟੋ ਕਾਪੀ ਆਪਣੇ ਕੋਲ ਰੱਖ ਲਈ ਜੀ, ਉਹ ਰਸੀਦ
ਉਹਨਾਂ ਦੀਆਂ ਫੋਟੋ ਕਾਪੀਆਂ ਰੱਖਣੀਆਂ। ਮੈਂ ਚਲਾ ਗਿਆ ਸਵੇਰੇ ਜਦ ਮੈਂ ਆਇਆ ਉਹ ਰਸੀਦ ਗਾਇਬ ਸੀ। ਹੈ ਨਹੀਂ ਸੀ? ਨਾ। ਤੁਸੀਂ ਚੈੱਕ ਕਰ ਲਈ? ਮੈਂ ਆਖਿਆ ਸਵੇਰੇ ਮੈਂ ਟਾਈਮ 'ਤੇ ਆ ਗਿਆ। ਮੈਂ ਵਾਈਸ ਚਾਂਸਲਰ ਫੋਨ 'ਤੇ ਕਿਹਾ ਇੰਟਰਕੋਮ, ਮੈਂ ਕਿਹਾ ਜੀ ਅੱਜ ਰਸੀਦ ਹੈ। ਕਹਿੰਦੇ ਗਿਰ ਗਈ, ਮੈਨੂੰ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ। ਕਹਿੰਦੇ ਕਿਸੇ ਨੇ ਐਵੇਂ ਬੇਇੱਜ਼ਤੀ ਕਰਨ ਵਾਸਤੇ ਵੀ ਆਹ ਦੇਖੋ ਇਹਨੇ ਤਾਂ ਰਸੀਦ ਰੁੱਬੀ ਹੋਈ। ਮੈਂ ਜੀ ਬਿਲਕੁਲ ਨਹੀਂ ਜੀ ਬੇਇੱਜ਼ਤੀ ਕਰਨ ਹੁੰਦਾ, ਪੇਪਰ ਚੱਕ ਕਰ ਲੈਂਦੇ। ਮੁਰਾ ਦੇਖ ਲਓ, ਇਹਨਾਂ ਨੇ ਤਾਂ ਐਵੇਂ ਰਿਜ਼ਲਟ ਕੱਢਤਾ ਜੀ। ਉਹਨੂੰ ਕੀ ਪਤਾ ਮੈਂ ਇਹਦੇ ਹਾਂ ਫੋਟੋ ਕਾਪੀਆਂ ਵੀ ਰੱਖੀਆਂ ਹੋਈਆਂ ਨੇ। ਮੈਂ ਉਦੋਂ ਅੱਗੇ ਸੋਚਦਾ ਇਹ ਪੇਪਰ ਲੀਕ ਕਰੇਗਾ ਬੰਦਾ। ਉਹ ਬੰਦਾ ਛੁੱਟੀ ਲੈ ਕੇ ਚਲਾ ਗਿਆ, ਬੋਰਡ ਆਫ ਮੈਨੇਜਮੈਂਟ ਦਾ ਖਾਸ ਸੀਗਾ, ਫੋਨ ਵੀ ਕਟਾ ਗਿਆ। ਮੈਨੂੰ ਫੋਨ ਆਉਣ ਲੱਗੇ, ਮੈਂ ਤਾਂ ਕਹਿੰਦਾ ਗੱਲ ਨੂੰ ਸਮਝਣ ਦੀ ਲੋੜ ਹੈ। ਇੱਥੋਂ ਜੀ ਕਦੇ ਆਏ ਹੋ, ਮੈਂ ਇੱਕ ਦਿਨ ਮੈਨੂੰ ਇੱਕ ਫੋਨ ਕਿਸੇ ਲੜਕੀ ਦਾ ਗਿਆ ਇੱਥੋਂ ਟ੍ਰਿਬਿਊਨ 'ਚੋਂ ਜੀ। ਮੈਨੂੰ ਕਹਿੰਦੀ ਵੀ ਜੇ ਤੁਹਾਡਾ ਪੇਪਰ ਲੀਕ ਹੋ ਗਿਆ। ਮੈਂ ਨਹੀਂ ਲੀਕ ਹੁੰਦਾ। ਕਹਿੰਦੀ ਜੀ ਹੋ ਗਿਆ? ਮੈਂ ਨਹੀਂ ਹੁੰਦਾ। ਕਹਿੰਦੀ ਜੀ ਹੋ ਗਿਆ? ਮੈਂ ਨਹੀਂ ਹੁੰਦਾ। ਅਤੇ ਫਿਰ ਕਹਿਣ ਲੱਗੀ ਜੇ ਹੋ ਗਿਆ, ਮੈਂ ਕਿਹਾ ਪੈਰਲਲ ਰੱਖਾਂਗਾ ਮੈਂ। ਉਈ ਉਹਦੇ ਗੱਲਾਂ 'ਚੋਂ ਨਿਕਲੇ ਜਵਾਬ ਜੀ, ਪਹਿਲਾਂ ਨਹੀਂ ਸੀ ਮੇਰੇ ਦਿਮਾਗ 'ਚ। ਤੁਸੀਂ ਹਰ ਬੰਦੇ ਨੂੰ ਸੁਣਨਾ ਹੁੰਦਾ, ਮੈਂ ਉਦੋਂ ਐਵੇਂ ਗੱਲ ਪੈ ਜਾ ਵੀ ਤੂੰ ਕੌਣ ਮੈਨੂੰ ਕਹੀ ਜਾਂਦੀ ਹੈ। ਮੈਂ ਦੱਸਿਆ ਨਹੀਂ ਵੀ ਮੈਂ ਅਸੀਂ ਕੀ ਕਰ ਰਿਹਾ। ਮੈਂ ਕਿਹਾ ਅਸੀਂ ਪੈਰਲਲ ਰੱਖਾਂਗੇ, ਕਿਉਂਕਿ ਮੈਂ ਸੋਚ ਰਿਹਾ ਵੀ ਜਿਹੜਾ ਇੰਨੇ ਕੌਨਫੀਡੈਂਸ ਨਾਲ ਕਹਿ ਰਹੇ ਨੇ ਵੀ ਕੁਛ ਹੈਗਾ, ਵੀ ਸਾਨੂੰ ਕੁਛ ਨਾ ਕੁਛ ਤਾਂ ਧਿਆਨ ਰੱਖਣਾ ਚਾਹੀਦਾ, ਮੈਂ ਅਸੀਂ ਸਟੈਂਡ ਬਾਈ ਰੱਖਾਂਗੇ ਜੀ। ਮੰਨਣ ਜੀ ਉਹ ਵੀ ਲੀਕ ਹੋ ਗਿਆ। ਮੇਰੇ ਮਨ 'ਚ ਕੋਈ ਨਹੀਂ ਸੀ ਵੀ ਕਿਵੇਂ ਰੱਖਾਂਗੇ ਸਟੈਂਡ ਬਾਈ। ਮੈਂ ਕਿਹਾ ਉਹ ਨਹੀਂ ਹੁੰਦਾ। ਕਹਿੰਦੀ ਹੋ ਗਿਆ? ਮੈਂ ਨਹੀਂ ਹੁੰਦਾ। ਫਿਰ ਕਹਿੰਦੀ ਹੋ ਗਿਆ? ਮੈਂ ਕਿਹਾ ਬੀਬਾ ਜੇ ਰਜਿਸਟਰ ਮਰ ਗਿਆ ਤਾਂ ਵੀ ਖਾਊਗਾ, ਨਹੀਂ ਨਹੀਂ ਹੁੰਦਾ। ਅੱਛਾ ਕਹਿਤਾ? ਹਾਂ, ਹੁਣ ਤਾਂ ਕਿਹਾ ਮੈਂ। ਹੁਣ ਮਰਨ ਦਾ ਮੇਰਾ ਮਤਲਬ ਕੀ ਸੀ? ਉਦੋਂ ਮੈਂ ਸੋਚਿਆ ਮੈਂ ਆਪ ਹੀ ਪੇਪਰ ਬਣਾਊਂ, ਆਪ ਹੀ ਛਾਪੂਂ, ਆਪ ਹੀ ਸਭ ਕੁਛ ਕਰੂੰ, ਕਿਸੇ ਦੇ ਹੱਥ ਕਿਵੇਂ ਕੋਈ ਲੀਕ ਕਰ ਲੂਗਾ। ਹਾਂ, ਜੇ ਮਹੀਂ ਲੀਕ ਕਰ ਗਿਆ ਜਾਂ ਮੈਂ ਫਿਜ਼ੀਕਲੀ ਮਰ ਜਾ, ਕੋਈ ਚੱਕ ਕੇ ਲੀਕ ਕਰ ਦੇ, ਜਾਂ ਮੈਂ ਮਾਰ ਵੀ ਮਰ ਜਾ। ਫਿਰ ਜਦ ਬੰਦਾ ਮਾਰ ਵੀ ਮਰ ਗਿਆ ਫਿਰ ਤਾਂ ਲੀਕ ਹੋਣਾ ਹੀ ਹੋਣਾ। ਜਿੰਨਾ ਚਿਰ ਮੈਂ ਜਿਉਂਦਾ ਪੇਪਰ ਕਿਵੇਂ ਲੀਕ ਕਰ ਦੂ? ਕੋਈ ਮਾਈ ਦਾ ਨਾਲ ਕਰਕੇ ਦਿਖਾਵੇ ਜੀ। ਤਾਂ ਮੈਂ ਤੁਹਾਨੂੰ ਕਹਿਣਾ, ਔਰ ਮਾਫੀਆ ਦੇ ਵਿੱਚ ਅਸੀਂ ਬੰਦੇ ਆਪਦੇ ਲਾਏ ਹੋਏ ਸੀ ਪਤਾ ਕਰਨ ਦੇ। ਠੀਕ ਹੈ, ਮਾਫੀਆ ਇਹ ਕਹਿਣ ਲੱਗ ਗਿਆ ਸੀ, ਫੋਨ ਆਉਂਦੇ ਸੀ ਮੈਨੂੰ, ਕਹਿੰਦੀ ਉਹ ਇਹ ਕਹਿੰਦੇ ਨੇ ਵੀ ਜਿੱਥੇ ਮਰਜ਼ੀ ਦਾਖਲਾ ਕਰਾ ਲਓ ਕਰਾ ਦਿਆਂ, ਪੂਰੇ ਭਾਰਤ 'ਚ ਪਰ ਪੰਜਾਬ 'ਚ ਨਾ ਦਿਓ, ਕਰ ਦਾਂਗੇ ਕੋਸ਼ਿਸ਼। ਪਰ ਰਜਿਸਟਰ ਬੜਾ ਮਾੜਾ, ਉਹਨੇ ਛੱਡਣਾ ਵੀ ਮਾੜਾ ਲੱਗਦਾ ਹੁੰਦਾ ਨਾ, ਰਜਿਸਟਰ ਬੜਾ ਮਾੜਾ, ਫਿਰ ਪੇਪਰ ਲੀਕ ਨਹੀਂ ਹੋਇਆ। ਅੱਛਾ, ਇਹ ਪੰਜਾਬ ਯੂਨੀਵਰਸਿਟੀ ਲੀਕ ਕਰਤਾ ਜੀ, ਅਸੀਂ ਪੈਰਲਲ ਰੱਖਿਆ ਹੋਇਆ ਸੀ, ਅਸੀਂ ਪੈਰਲਲ ਪੇਪਰ ਦਿੱਤਾ। ਉਹਦੀਆਂ ਖਬਰਾਂ ਲੱਗੀਆਂ ਲੀਕ ਹੋਏ ਦੀਆਂ? ਉਹ ਤਾਂ ਸਾਰਾ ਪੂਰਾ ਇੱਥੇ ਹੋਇਆ, ਕਿਉਂਕਿ ਇਹਨਾਂ ਨੇ ਲੀਕ ਕਰਤਾ। ਇਹ ਲੀਕ ਤੇ ਮੰਨਣ ਨਾ, ਇਹ ਤਾਂ ਪੂਰਾ ਮੀਡੀਆ 'ਚ ਆ ਗਿਆ ਤਾਂ ਇਹ ਮੰਨੇ ਜੀ। ਮੈਂ ਆਖਿਆ ਵੀ ਇਹ ਕੀ ਕਰਿਆ ਮੰਨਣ ਨਾ, ਚਲੋ ਕਹਾਣੀ ਲੰਬੀ ਆ, ਉਸ 'ਚ ਨਹੀਂ ਮੈਂ ਜਾਵਾਂਗਾ। ਉਹ ਅਸੀਂ ਜੀ ਪੈਰਲਲ ਪੇਪਰ ਦਿੱਤਾ ਜੀ, ਉਹਦਾ ਨਤੀਜਾ ਕੀ ਨਿਕਲਿਆ ਜੋ ਤੁਸੀਂ ਕਿਹਾ? ਠੀਕ ਹੈ, ਤੁਹਾਡੀ ਗੱਲ ਜਸਟੀਫਾਈ ਹੁੰਦੀ ਹੈ, ਤੁਹਾਡੇ ਦੁਆਬੇ ਦਾ ਜੀ, ਭਾਵੇਂ ਜ਼ਿਲ੍ਹਾ ਦੂਜਾ ਹੈ ਜੀ, ਤਲਵਾੜੇ ਦਾ ਬੱਚਾ ਫਸਟ ਆ ਗਿਆ, ਕਿਆ ਉਹ ਉੱਪਰੋਂ ਜਾ ਕੇ ਨੀਮ ਪਹਾੜੀ, ਉਹ ਸਾਰੇ ਮੈਨੂੰ ਉੱਥੇ 100 ਪੰਚਾਇਤਾਂ 100 ਸਕੂਲਾਂ ਨੇ ਬੜਾ ਕੇ ਓਨਰ ਕਰਿਆ। ਮੈਂ ਤਾਂ ਸੋਚ ਹੀ ਨਹੀਂ ਸਕਦਾ ਸਾਡੇ ਪਿੰਡਾਂ ਦਾ ਬੱਚਾ ਫਸਟ ਆ ਜੂਗਾ, ਕਿਉਂਕਿ ਜੇ ਲੀਕ ਨਹੀਂ ਹੋਣਾ। ਮੈਂ ਤਾਂ ਕਹਿਣਾ ਬਿਲਕੁਲ ਠੀਕ, ਵੀ ਜਿਹੜਾ ਗਰੀਬ ਆਦਮੀ ਮਿਹਨਤ ਕਰਦਾ, ਹੁਣ ਤਲਵਾੜੇ ਤੋਂ ਉਹਨੇ ਕਿੱਥੇ ਆ ਕੇ ਸਟੱਡੀ ਕਰਨੀ ਆ, ਕੀ ਕਰਨੀ ਆ, ਉਹ ਜੇ ਤੁਸੀਂ ਜਿਹੜਾ ਇਨਸਾਫ ਕਰਦੇ ਹੋ ਜੀ ਨਤੀਜਾ ਕੱਢਣ 'ਚ ਜੀ ਪੇਪਰ 'ਚ, ਤੇ ਫਿਰ ਹੇਰਾ ਫੇਰੀ ਦਾ ਆਲਾ ਬੱਚੇ ਰਹਿ ਜਾਣਗੇ। ਬਿਲਕੁਲ, ਜੇ ਇਮਾਨਦਾਰ ਮਿਹਨਤੀ ਅੱਗੇ ਆਉਣਗੇ, ਅੱਗੇ ਤੇ ਉਹੀ ਦੇਸ਼ ਦੀ ਸਰਮਾਇਆ ਨੇ, ਸਰਮਾਇਆ ਠੀਕ ਹੋ ਗਿਆ ਬਿਲਕੁਲ। ਸੋ ਇਹ ਅਸੀਂ ਲੀਕ ਬੰਦ ਕਰੀ, ਔਰ ਉਹਦੇ ਵਿੱਚ ਗਾਹ ਮੈਂ ਤਾਂ ਕਹਿਣਾ ਵੀ ਕਿਉਂ ਰਲੇ ਹੁੰਦੇ ਨੇ ਜੀ, ਬੋਰਡ ਆਫ ਮੈਨੇਜਮੈਂਟ ਨੇ ਆਪਦੇ ਚਮਚਿਆਂ ਦੇ ਰਾਹੀਂ ਖਬਰਾਂ ਲਵਾਈਆਂ ਜੀ ਵੀ ਐਂ ਹੋ ਗਿਆ, ਐਂ ਹੋ ਗਿਆ, ਉਹ ਹੋ ਗਿਆ। ਮੈਂ ਚਿੱਠੀ ਲਿਖੀ, ਉਹ ਜਿਹੜੀ ਮੈਂ ਤੁਹਾਨੂੰ ਰਸੀਦ ਦੀ ਗੱਲ ਦੱਸੀ ਹੈ, ਸਾਰੇ ਬੋਰਡ ਆਫ ਮੈਨੇਜਮੈਂਟ ਨੂੰ ਕੌਨਫੀਡੈਂਸ਼ੀਅਲ ਲੈਟਰ ਜੀ, ਵੀ ਇਹ ਪੇਪਰ ਐਂ, ਇਹ ਰਸੀਦ ਮੇਰੀ ਗੁੰਮ ਹੋਈ ਹੈ, ਇਹ ਫਲਾਣਾ ਬੰਦਾ ਲੈ ਕੇ ਗਿਆ ਮੇਰੇ ਹਿਸਾਬ ਨਾਲ, ਨਾਂ ਵੀ ਲਿਖ ਦਿੱਤਾ। ਹਾਂ, ਅੱਛਾ ਜੀ, ਵੀ ਇਹ ਪੇਪਰ ਲੀਕ ਕਰੂਗਾ ਜੀ, ਇਹਨੂੰ ਕੋਈ ਕੰਸਰਨ ਨਹੀਂ ਲੋਕਾਂ ਨਾਲ, ਇਹਨੂੰ ਕੋਈ ਕੰਸਰਨ ਨਹੀਂ ਦੇਸ਼ ਨਾਲ, ਇਹਦੀ ਆਜ਼ਾਦੀ ਨਾਲ, ਲੋਕਾਂ ਦੀ ਸਿਹਤ ਨਾਲ, ਇਹਨੂੰ ਸਿਰਫ ਆਪਦੇ ਪੈਸੇ ਨਾਲ ਕੰਸਰਨ ਹੈ। ਬੋਰਡ ਆਫ ਮੈਨੇਜਮੈਂਟ ਨੇ ਮੈਨੂੰ ਰੈਪਰੀਮਾਂਡ ਕਰਿਆ ਰਾਜੀ ਸੰਤ ਨੂੰ ਫੋਨ ਕਰ ਕਰਕੇ, ਅੱਛਾ, ਕਿ ਰਜਿਸਟਰ ਨੂੰ ਇਹ ਕਰਨ ਦੀ ਕੀ ਲੋੜ ਸੀ। ਮੈਂ ਤੁਹਾਨੂੰ ਪਤਾ ਮੈਂ ਕੀ, ਮੈਂ ਤਾਂ ਆਪਣਾ ਤੁਰੇ ਜਾਂਦਾ, ਮੈਨੂੰ ਕੀ ਹੈ, ਕੋਈ ਇੱਟਾਂ ਮਾਰੇ, ਕੋਈ ਵੱਟੇ ਮਾਰੇ, ਮੈਂ ਕਿਹਦਾ ਬਚਾਉਣਾ? ਉਹ ਕਿਸੇ ਨੇ ਬਾਬੇ ਡਾਂਟ ਤੋਂ ਖਾਈ, ਕੋਈ ਕਹੇ ਭੂਤ ਨਾ, ਕੋਈ ਕਹੇ ਬੇਤਾਲਾ। ਬਿਲਕੁਲ ਠੀਕ ਹੈ ਜੀ। ਸੋ ਮੈਂ ਤਾਂ ਕਹਿਣਾ ਵੀ ਪੇਪਰ ਲੀਕ ਜਿਹੜਾ, ਚਾਹੇ ਉਹ ਨੌਕਰੀਆਂ ਦਾ ਹੋ ਰਿਹਾ, ਚਾਹੇ ਉਹ ਐਂਟਰੈਂਸ ਟੈਸਟ ਦਾ ਹੋ ਰਿਹਾ, ਉਹ ਪੇਪਰ ਲੀਕ ਮਿਲੀ ਭੁਗਤਾਂ ਮਿਲੀ ਪਹਿਲੀ ਗੱਲ। ਬਿਲਕੁਲ ਠੀਕ, ਇੱਕੋ ਮਿੰਟ ਡਾਕਟਰ ਸਾਹਿਬ, ਪ੍ਰਾਈਮੇਸ਼ੀਆ ਟੀ ਵੀ ਤੁਸੀਂ ਦੇਖ ਰਹੇ ਹੋ, ਅਤੇ ਅਸੀਂ ਅੱਜ ਮੈਂ ਫਿਰ ਕੋਈ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਨੇ ਲੇਟ ਜੁੜਦੇ ਨੇ। ਲੋਕ ਸਭਾ ਦੇ ਵਿੱਚ ਬਿੱਲ ਪਾਸ ਹੋ ਗਿਆ ਕਿ ਪੇਪਰ ਲੀਕ ਜੇ ਕੋਈ ਕਰੇਗਾ, ਨਕਲ ਦੀ ਕੁਝ ਗੱਲ ਹੋਏਗੀ, 1 ਕਰੋੜ ਰੁਪਈਏ ਤੱਕ ਦਾ ਜੁਰਮਾਨਾ, 10 ਸਾਲ ਤੱਕ ਦੀ ਕੈਦ, ਯਾਨੀ ਕਾਨੂੰਨ ਸਖ਼ਤ ਕਰਨ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਚੱਲ ਰਹੀਆਂ। ਰਾਜ ਸਭਾ 'ਚ ਜਾਣਾ ਹੈ, ਰਾਸ਼ਟਰਪਤੀ ਜੀ ਕੋਲ ਜਾਣਾ, ਪਰ ਪੇਪਰ ਲੀਕ ਹੁੰਦਾ ਕਿਉਂ ਹੈ, ਪੇਪਰ ਲੀਕ ਕਿਵੇਂ ਹੁੰਦਾ, ਪੇਪਰ ਲੀਕ ਕੌਣ ਕਰਾਉਂਦਾ, ਉਹਦੇ ਦੁਸ਼ਪ੍ਰਭਾਵ, ਮਾੜੇ ਪ੍ਰਭਾਵ, ਬੁਰੇ ਪ੍ਰਭਾਵ ਕੀ ਪੈਂਦੇ ਆ, ਸਿਸਟਮ ਦੇ ਵਿੱਚ ਕਮੀਆਂ ਕਿਹੜੀਆਂ ਕਿਹੜੀਆਂ ਨੇ, ਉਹ ਸਾਰੀਆਂ ਅੱਜ ਆਪਾਂ
समाजिक तौर पर भी नुकसान है, वित्तीय तौर पर भी नुकसान है, तो सिस्टम भी खुरा लगता है। जी डॉक्टर साहब, सो उस की है हम आप एक्ट की गल करते हैं जी थोड़ी जी नाल प्लीज़। ये क्योंकि नौकरियों का मैं दसता भी इस करके है, ये सारे लीक होंगे ने जी। हूँ उदू अगे लीक का वाडा की कर लिया, जोड़ा साडा आम इम्तिहान से वह तो साडा विश्वास खत्म हो गया। ठीक है, अभी क्या भी यह तो इम्तिहान का कोई मतलब ही नहीं है, ये तो एवं ही नंबर लगते हैं जी, बी एम ए है पी एच डी कुछ भी हो, अभी तो जी आपका पैर लग इम्तिहान लवेंगे भाई। जो पहला जिन्हें ने लिया से उही हों रहे हैं, चार बंदे इधर नहीं इधर हो गए, कोई सेंट्रल एजेंसी हो कुछ होगा जी, भी जे थोड़े रूटीन एग्जाम के ठीक नंबर नहीं आ रहे हुए एंट्रेंस टेस्ट राही किमें आ जाएंगे, पहला सवाल यही जी। यदा मतलब तुम अपने सिस्टम सुधारने की बजाय अल्टरनेटिव दे रहे हो जी। तो मैं कल भी कितने कह रहा है जी, आज जो पंजाब फिनोमिना होया ना जी, मैं क्या भी जो सरकारी सिस्टम टुट जाता है इंसाफ देन का, फिर पैरलर एजेंसियां करनिया हो जाए चलने लग पा काम। हाँ, वो कहते हूँ असं दिन थोड़ा इंसाफ होता देंगे भी जितों लोगों को छेती ईजी मिलता ईजी मिलता उसे चले जाते हैं, पैसे ला देंगे सब कुछ कर देंगे, यही काम इतने होया भी जब थोड़ा वो पेपर वो कहने चंगा सी अल्टरनेट देता उन्होंने नहीं ठीक कर विकल्प दिता, वो विकल्प किमें ठीक रहे जूगा बंदे तो उ नहीं चला वाले। इस तो अगे की होया, इस तो अगे होया भी तुम सारे पेपर वास्ते एंट्रेंस टेस्ट करते जिसे कंसर्न नाल जिहड़ा उन्हें काम करना उहदे नाल कोई बहुता तलक नहीं। ठीक है, वो इंटरेस्ट था। हाँ ठीक है, हुण जब काम नाल तलक नहीं, मैं कई उदाहरण दिती सी, मैंने कहा पेपर लीक क्यों हुंदा, मैं कहा देखो गल सुनो नकल किवें बजदी है, लीक नकल ये सारे अनफेयर मीनस कहिंदे ने जी, इच वी वर्ड अनफेयर मीनस लिखिआ, वो लीक जिहड़ी नकल है ये तां वजदी कि उहदी उहनू पहली गल तो काम दे विचों काम नहीं आउणा जिहड़े उहने पेपर पूपर पास करना, सिर्फ नौकरी लैण च इंटरेस्ट नहीं। दूजी गल उहदे उत्ते किसी ने पुछना कोई नहीं, जो मैं पहलां कहिआ, मैं उन्होंने आख्या, मैं कहते जो मिस्त्री पैड बना है कदे वो गिरिया पैर तो अनपढ़ होंगे ना जी, ऐ ठोक के रस्से बंद है, जे थले जगह पक्की है वो पा के बोरी च रेता ऐ गड गड के लाता भी ताकि, क्योंकि उन्हें आप चढ़ना आप चढ़ना, तो ये जी जिन्हें जिसे खाते किसी ने पुछने ही नहीं, आप जिसे सट्टी नहीं लगनी क्यों बंदा बोरी च मिट्टी पा, मैं ड्राइवर जान के कदे बस माड़ी लेके जाता, उन्होंने पता भी जो एक्सीडेंट हो मैं भी बिच ही जाऊँगा जी। सो जब बंदे नूं यह पता है कि मेरे कर्म नाल मैनू भी सज़ा मिलनी है जी, उदों उह उहनूं ठीक करदा है बिल्कुल। वह क्यों, मैं उहदी उदाहरण दिंदा ह्यूमन बॉडी चों, साडा मनुखी शरीर यह है, हुण साडे सिस्टम च की है यह क्यों चलता है भी जे कोई हड़ताल करदे सरकारी मुलाजम, मुलाजम तो कोई नुकसान नहीं हुंदा, लोगों नूं नुकसान हुंदा, चाहे तहसीलदारां ने कई वारी करती सी, लोग जाके मुड़ के आउंदे सी, करप्शन करी जाओ, हेरा फेरी करी जाओ, पुड्डा च रौला पाते हैं, पुड्डा जाके देख लैन जो कि पुड्डा का विभाग है जो ईमानदारी करता वो बेईमानी चो ही सारा कुछ निकल है। हुण उहदे च की है कि उन्होंने कोई नुकसान नहीं हुंदा, पर शरीर च मनुख ने कुदरत ने की करिया, जे हार्ट अज कह दे मैं 72 वारी धड़कन की वजह मैं तो 40 वारी धड़कूँ जी, तो हार्ट नूं खुद नूं खून नहीं मिलना, जे वह गोसलो कर दे जी, जां उह टूल डाउन हथियार हड़ताल कर दे, जां उह हड़ताल ही कर दे पूरी जी, तो वह आप भी मरेगा, आप भी मरेगा नाल ही निशकार हो जाएगा। हाँ, साडे सिस्टम च जिहड़ा इह कर तोड़ भन करदा उहनूं आप नूं कोई नुकसान नहीं, जे आप होवे तां कम खत्म हो जाए, फिर कम खत्म होएगा, एक तां इह उहनूं कोई नुकसान नहीं है, दूजा उहदे विच की है, दूजा यह है कि उन्होंने सज़ा भी कोई नहीं जी, जे पकड़िया जाए फिर सज़ा हो जी, तीजी रेगुलेशन कोई नहीं, जिमें जो हार्ट स्लो हो जाता है पहले तो हार्ट अपनी मर्जी ना ही ठीक रहा है, जे स्लो हो जाता इतने इतने बड़ा सिस्टम है एक उन्होंने फिर वो तेज़ करता जी, ना ना भाई तू स्लो हो गया, पर इन्ना लोड़ नहीं पैंदी क्योंकि सिस्टम च ऑटो रेगुलेशन है, साढ़े सिस्टम च ऑटो रेगुलेशन खत्म हो गई जिहड़ी पहिलां सीगी, जिहड़ा मैं कहा है 80s तक अहिया हिरे फिरे नहीं हुंदियां सी, आपां गल कीती सी हाँ उहदे विच तां सी कि आटो रहि गए, हुण इहदों अगे की हो रहा है जी, वी इहनां ने पंज जिहड़े ने UPSC यूनियन पब्लिक सर्विस कमीशन SSC शॉर्ट सर्विस सिलेक्शन कमीशन जी, फिर उहदे विच उहनां ने रेलवे बोर्ड रिक्रूटमेंट, फिर उहदे विच उहनां ने जिहड़ियां बैंकिंग जी एजेंसीज ने बैंक जिहड़ियां नैशनल बैंक सारियां उन्हां दी भर्ती, फिर NTA नैशनल टेस्टिंग एजेंसी, ये पंज ते होर कोई जे भारत सरकार दा कोई भी मंत्रालय इम्तिहान दा वे रिक्रूटमेंट वास्ते वो सारे उन्हां दा इकट्ठा एक लाइन लिखती वे वो सारे जी, जन क्यों करदे करदे दा नाम ते रह जांदा, ये तो मेन एजेंसियां ने जिहड़ियां नवीनियां ने, भी इहनां दे विच गाहां करिया की है जी। हुण जिहड़ी गल ते मैं आउणा, मैं करोड़ ते तां आउणा ठीक है जी, बाद च भी जे इहदे विच कोई माफिया जी, कोई इंस्टीट्यूशनलाइज जी है संस्थागत तरीके दे नाल हेरा फेरी करेगा, उहदे वास्ते है कानून, व्यक्ति वास्ते नहीं, व्यक्ति वास्ते नहीं है ना, ठीक है जी, संस्थागत तरीके नाल करेगा, उस संस्था नूं उस जिहड़े अदारे नूं उहनूं सज़ा है ठीक है जी।
ਉਹਦੇ ਵਿੱਚ ਨਾਲ ਵੀ ਚਾਹੇ ਉਹ ਪੇਪਰ ਲੀਕ ਕਰੇ, ਚਾਹੇ ਉਹ ਕੋਈ ਨਕਲ ਕਰਾਵੇ, ਚਾਹੇ ਉਹ ਕੋਈ ਪੇਪਰ ਨੂੰ ਮਾਰਕ ਕਰਨ 'ਚ ਗੜਬੜ ਕਰੇ, ਚਾਹੇ ਕੋਈ ਰਿਜ਼ਲਟ ਚੇਂਜ ਕਰਵਾਵੇ, ਉੱਥੇ ਤੱਕ ਵੀ ਆ ਜਿਹੜਾ ਵੀ ਕੁਛ ਵੀ ਕਰਵਾਵੇ ਪੇਪਰ ਦੇ ਹੋਣ ਤੋਂ ਇਮਤਿਹਾਨ ਤੱਕ, ਚਾਹੇ ਉਹ ਝੂਠੀ ਕੋਈ ਸੂਚਨਾ ਦੇਵੇ ਬੋਰਡ ਦੇ ਉੱਤੇ ਜੀ, ਹੈਂ, ਅਤੇ ਉਹਦੇ ਰਾਹੀਂ ਉਹ ਕਰੇਗਾ। ਉਹਦੇ 'ਚ ਦੋ ਗੱਲਾਂ ਨਹੀਂ ਆਈਆਂ ਅਜੇ ਜੀ, ਜਿਹੜੀਆਂ ਪਹਿਲਾਂ ਜਿਹੜੀਆਂ ਸੰਸਥਾਗਤ ਵੀ ਨੇ, ਠੀਕ ਹੈ, ਹਾਲਾਂਕਿ ਉਹ ਕੋਈ ਹੋਰ 'ਚ ਆਜੂਗਾ ਜੀ, ਕੋਈ ਹੋਰ 'ਚ ਆਏ ਦਾ ਕੋਈ ਬਹੁਤਾ ਫਾਇਦਾ ਨਹੀਂ ਹੈ ਜੀ। ਉਹ ਇਹ ਹੈ ਕਿ ਇੱਕ ਵੱਡਾ ਇਕੱਲਾ ਪੇਪਰ ਲਿਖਣੀ, ਇੰਪਰਸੋਨੇਸ਼ਨ ਬਹੁਤ ਵੱਡਾ ਟੂਲ ਹੈ, ਔਰ ਉਹ ਮੈਂ ਫੜੇ ਨੇ, ਮੈਂ ਆਊਂਗਾ ਉਸ 'ਤੇ, ਠੀਕ ਹੈ ਜੀ। ਇੰਪਰਸੋਨੇਸ਼ਨ ਇਹ ਹੈ ਕਿ ਤੁਹਾਡੀ ਥਾਂ 'ਤੇ ਮੈਂ ਬਹਿ ਗਿਆ, ਤੁਹਾਨੂੰ ਤਾਂ ਡਾਕਟਰੀ ਆਉਂਦੀ ਨਹੀਂ ਜੀ, ਤੁਸੀਂ ਡਾਕਟਰੀ 'ਚ ਇਮਤਿਹਾਨ ਦਾਖਲਾ ਲੈਣਾ ਚਾਹੁੰਦੇ ਹੋ, ਅਤੇ ਤੁਸੀਂ ਮੈਨੂੰ ਪੈਸੇ ਦਿੱਤੇ ਵੀ ਯਾਰ ਤੂੰ ਇਮਤਿਹਾਨ ਦੇ ਦਿੰਦੇ, ਸ਼ਾਇਦ ਚੀਜ਼ ਹੈ ਨਹੀਂ ਵਿੱਚ ਨਾ, ਓਕੇ ਜੀ, ਹੋਰ 'ਚ ਪਾਇਆ ਹੋਇਆ ਉਹਦੇ 'ਚ, ਉਹ ਤਾਂ ਅਸੀਂ ਪਹਿਲਾਂ ਵੀ ਫੜੀ ਜਾਂਦੇ ਸੀ, ਠੀਕ ਹੈ ਜੀ। ਸੋ ਉਹਦੇ ਵਿੱਚ ਇੰਪਰਸੋਨੇਸ਼ਨ ਇਹਦੇ ਵਿੱਚ ਲਿਖਣਾ ਜ਼ਰੂਰੀ ਸੀ, ਠੀਕ ਹੈ ਜੀ, ਕਾਨੂੰਨ 'ਚ ਉਹ ਵੱਡਾ ਮਸਲਾ, ਵੱਡਾ ਮਸਲਾ ਉਹ, ਠੀਕ ਹੈ ਜੀ। ਹਰ ਵਾਰੀ ਇੰਪਰਸੋਨੇਸ਼ਨ ਹੋ ਰਹੀ ਹੈ, ਹਰੇਕ ਸੂਬੇ 'ਚ ਹੋ ਰਹੀ ਹੈ, CBSE ਦੇ ਇਮਤਿਹਾਨਾਂ 'ਚ ਹੋ ਰਹੀ ਹੈ, ਦੂਜੇ ਦੀ ਸਾਂ ਦੂਜਾ ਬੈਠਣਾ। 2008 ਦੀ ਗੱਲ ਸੁਣਾ ਦਿੰਦਾ ਮੈਂ ਜੀ, ਹੁਣ ਤੁਸੀਂ ਕਿਉਂਕਿ ਸਵਾਲ ਕਰਿਆ ਵੀ ਜ਼ਰੂਰ ਹੋ ਰਿਹਾ ਜਾਂ ਨਹੀਂ, 2008 ਦੇ ਵਿੱਚ ਕਿਉਂਕਿ ਮਾਫੀਆ ਕਰਾਉਂਦਾ ਉਹ ਵੀ, ਇਹ ਹੋਇਆ ਕਿ ਅਸੀਂ ਇਮਤਿਹਾਨ ਲਿਆ, ਰਿਜ਼ਲਟ ਕੱਢਤਾ ਸ਼ਾਮ ਤੱਕ, ਔਰ ਰਿਜ਼ਲਟ ਕੱਢਣ ਵੇਲੇ ਜਦ ਪੇਪਰ ਸਕੈਨ ਹੋਣੇ ਨੇ, ਅਸੀਂ ਸਾਰੀ ਲੋਗ ਬੁੱਕ ਭਰਦੇ ਸੀ, ਕਿੰਨੇ ਵਜੇ ਗੱਡੀ ਚੱਲੀ, ਕਿੰਨੇ ਵਜੇ ਪੇਪਰ ਪਹੁੰਚੇ, ਤਾਂ ਕਿ ਕੋਈ ਰਸਤੇ 'ਚ ਨਾ ਕੋਈ ਗੜਬੜ ਕਰੇ, ਅਤੇ ਬਾਕੀ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਰਜਿਸਟਰ ਨੂੰ ਬਿਠਾ ਦਿੰਦੇ ਉੱਥੇ, ਸਾਡਾ ਡਿਪਟੀ ਰਜਿਸਟਰ ਬਹਿੰਦਾ ਸੀ, ਆਪ ਅਸੀਂ ਦੂਰ ਖੜ੍ਹਦੇ ਸੀ, ਠੀਕ ਹੈ, ਵੀ ਉਹ ਆਪੇ ਦੇਖਣਗੇ ਵੀ ਇਹ ਪੇਪਰ ਸਾਰੇ ਸੀਲ ਠੀਕ ਨੇ, ਹੋਰ ਨੇ, ਸਾਰਾ ਰਿਜ਼ਲਟ ਉਹਨਾਂ ਦੇ ਸਾਹਮਣੇ ਨਿਕਲੇਗਾ। ਦੂਜੇ ਦਿਨ ਜੀ ਅਖਬਾਰਾਂ ਭਰੀਆਂ ਹੋਈਆਂ, ਵੀ ਕਮਾਲ ਕਰਤੀ ਯੂਨੀਵਰਸਿਟੀ ਨੇ ਤਾਂ, ਜਿਵੇਂ ਅਸੀਂ ਅਸਮਾਨ ਤੋਂ ਦੇਵਤੇ ਉੱਤਰ ਆਏ ਹੁੰਦੇ ਹਾਂ ਜੀ। ਮੈਂ ਜਦੋਂ ਪੜ੍ਹੀਆਂ ਮੈਂ ਤਾਂ ਹਿੱਡ ਗਿਆ ਵੀ ਹੈ ਇੰਨੀ ਤਾਰੀਫ, ਇਹ ਮੀਡੀਆ ਨੂੰ ਹੋ ਕੀ ਗਿਆ। ਮੈਂ ਆ ਰਿਹਾ ਸੀ ਫਰੀਦਕੋਟ ਤੋਂ, ਜਗਰਾਓਂ ਪਹੁੰਚਿਆ ਸੀ ਮੈਂ, ਅਜੇ ਮੈਂ ਵਾਈਸ ਚਾਂਸਲਰ ਨੂੰ ਫੋਨ ਲਾ ਲਿਆ ਜੀ, ਮੈਂ ਸਰ ਮੈਂ ਇਹਦੀ ਰੈਟਰੋਸਪੈਕਟਿਵ ਐਨਾਲਿਸਿਸ ਕਰਨੀ ਹੈ। ਅੱਛਾ, ਕਹਿੰਦੇ ਕੀ ਗੱਲ, ਇੰਨੀ ਤਾਂ ਤਾਰੀਫ ਹੋਈ ਹੈ। ਮੈਂ ਜੀ ਇਹੀ ਤਾਂ ਮੇਰੀ ਚਿੰਤਾ ਦਾ ਵਿਸ਼ਾ। ਕਹਿੰਦੇ ਕਿਉਂ, ਮੈਂ ਕਿਹਾ ਜੀ ਜੇ ਬੰਦੇ ਜਿਹੜੇ ਪੇਪਰ ਲੀਕ ਮਾਫੀ ਹੈ, ਉਹ ਤਾਂ ਕਹਿੰਦੇ ਜੀ ਉੱਥੇ ਖੜਨ ਦੀ ਜਗ੍ਹਾ ਨਹੀਂ ਮਿਲੀ, ਉੱਥੇ ਧੁੱਪ ਬੜੀ ਸੀ ਜੀ, ਪੇਪਰ ਬੜਾ ਔਖਾ ਸੀ ਜੀ, ਉਹਨੇ ਕਮੀ, ਇਹ ਕਹਿੰਦੇ ਤਾਂ ਜੇਬ 'ਤੇ ਉੱਤਰਿਆ, ਇਹਦਾ ਮਤਲਬ ਉਹਨਾਂ ਕੋਈ ਠੱਗੀ ਮਾਰੀ ਆ, ਵਿੱਚ ਪੰਗਾ ਹੈਗਾ, ਅਤੇ ਠੱਗੀ ਮਾਰੀ ਆ, ਉਹ ਕਹਿੰਦੇ ਹੁਣ ਤਾਂ ਖੇਡ ਹੋ ਰਹੇ ਜੀ। ਮੈਨੂੰ ਕਹਿੰਦੇ ਕੀ ਮਾਰੀ ਉੱਠ ਗਈ, ਆਪਾਂ ਤਾਂ ਕਹਿੰਦੇ ਪੁਲਿਸ ਵਾਲੇ ਲਾਏ ਹੋਏ ਸੀ, ਨਾ ਕਹਿੰਦੇ ਕੀ ਮਾਰੀ ਹੋ, ਮੈਂ ਤਾਂ ਕਿਹਾ ਜੀ ਪੇਪਰ ਲੀਕ ਨਹੀਂ ਕਰ ਸਕਦੇ, ਪੇਪਰ ਬਦਲ ਨਹੀਂ ਸਕਦੇ, ਉਹ MR sheet ਨਹੀਂ ਬਦਲ ਸਕਦੇ, ਉਹ MR sheet ਟੈਂਪਰ ਨਹੀਂ ਕਰ ਸਕਦੇ, ਰਿਜ਼ਲਟ ਟੈਂਪਰ ਨਹੀਂ ਕਰ ਸਕਦੇ, ਮੈਨੂੰ ਸ਼ੰਕਾ ਵੀ ਦੂਜਾ ਬੰਦਾ ਬਿਠਾਇਆ ਹੋਊਗਾ। ਸੋ ਮੈਂ ਜਿਹੜੀਆਂ ਅਸੀਂ ਫੋਟੋਆਂ ਮੰਗਾਉਂਦੇ ਸੀ ਮੈਜਿਸਟਰ ਤੋਂ ਟੈਸਟ ਕਰਵਾ ਕੇ, ਠੀਕ ਹੈ ਜੀ, ਫਾਰਮੇ ਦੇ, ਜਾਂ ਫਿਰ ਉਹ ਸਕੂਲ ਦੇ ਪ੍ਰਿੰਸੀਪਲ ਤੋਂ, ਹੋਰ ਤੀਜੇ ਬੰਦੇ ਤੋਂ ਨਹੀਂ ਕਰਵਾਉਣੀ, ਉਹ ਫੋਟੋਆਂ ਮੈਂ ਕਮੇਟੀ ਬਣਾ, ਮੈਨੂੰ ਪਹਿਲਾਂ ਵਾਈਸ ਚਾਂਸਲਰ ਨੇ ਕਿਹਾ, ਕਹਿੰਦੇ ਇਹਦਾ ਬੜਾ ਰਿਪ੍ਰਕਸ਼ਨ ਬੜੀ ਜ਼ਿਆਦਾ ਹੋ ਜਾਣੀ, ਕਹਿੰਦੇ ਨਤੀਜੇ ਬੜੇ ਮਾੜੇ ਹੋ ਸਕਦੇ ਨੇ, ਮੈਂ ਕਿਹਾ ਹਾਂਜੀ ਹੋ ਸਕਦੇ ਨੇ, ਉਹ ਕਹਿਣਗੇ ਰਜਿਸਟਰਾਰ ਨੂੰ ਪਤਾ ਸੀ, ਇਹਨੇ ਸੌਦਾ ਲਾਇਆ ਹੋਇਆ ਸੀ, ਇਹਨੇ ਪੈਸੇ ਲਏ ਹੋਏ ਸੀ, ਅਤੇ ਇਹਨੇ ਆਪੀ ਫੜਦੇ ਦਾ ਸੌਦਾ ਟੁੱਟ ਗਿਆ ਹੋਣਾ, ਜਾਂ ਹੋਰ ਪੈਸੇ ਮੰਗਦਾ ਹੋਣਾ, ਇਸ ਕਰਕੇ ਇਹਨੇ ਫੜ ਲਏ, ਅਤੇ ਮੈਨੂੰ ਮੈਂ ਦੇ ਦਾਂਗਾ ਜਵਾਬ। ਕਹਿੰਦੇ ਫਿਰ ਠੀਕ ਹੈ, ਜੇ ਤੁਸੀਂ ਇੰਨੇ ਤੱਕ ਤਿਆਰ ਹੋ ਪਿੱਛਾ ਕਰ ਦਿਓ, ਫਿਰ ਕਰ ਲਓ। ਮੈਂ ਜੀ ਤਿੰਨ ਬੰਦਿਆਂ ਦੀ ਕਮੇਟੀ ਬਣਾਤੀ, ਡਿਪਟੀ ਰਜਿਸਟਰ ਐਡਮਿਸ਼ਨ, ਲਾ ਅਫਸਰ ਅਤੇ ਕੰਟਰੋਲ ਆਫ ਐਗਜ਼ਾਮੀਨੇਸ਼ਨ ਦੀ, ਕਿ ਜਿਹੜੀ ਵੀਡੀਓਗ੍ਰਾਫੀ ਅਸੀਂ ਕਰਦੇ ਸੀ ਇਮਤਿਹਾਨ 'ਚ, ਕੱਢ ਕੱਢੀ ਦੀ ਖੜਾ ਕੇ, ਇਹ ਵੀਡੀਓ ਬਹਾਨਾ ਹੈ ਜਿਵੇਂ ਵਿਆਹ 'ਚ ਕਰੀਦੀ ਹੈ, ਇੱਦਾਂ ਨਹੀਂ, ਉਹੀ ਜੀ ਨਹੀਂ, ਕੱਢ ਕਦੀ ਟੋਂ ਟੋਂ ਐਂ ਜ਼ੂਮ ਕਰਕੇ ਕੈਮਰਾ, ਠੀਕ ਹੈ, ਉੱਥੇ ਸੀਲ ਹੁੰਦੀ ਸੀ ਉਹ, ਉਹ ਮੈਂ ਸਾਰੇ ਤਕਰੀਬਨ 80-85 ਉਹ ਸੀਗੇ ਕੈਸੇਟ, ਮੈਂ ਉਹਨਾਂ ਕਹਿਣ ਨਾਲ ਖੁਲਵਾਓ, ਇਹਨਾਂ 'ਚੋਂ ਜਾ ਕੇ ਸੀਡੀਆਂ ਬਣਾਓ ਸਾਈਬਰ ਕੈਫੇ 'ਚ, ਸਾਡੇ ਕੋਲ ਉਹਦਾ ਐਡਾ ਵੱਡਾ ਪ੍ਰਬੰਧ ਹੈ ਨਹੀਂ ਸੀ, ਯੂਨੀਵਰਸਿਟੀ ਹੁੰਦਾ ਹੈਗਾ, ਠੀਕ ਹੈ, ਅਤੇ ਇਹਨੂੰ ਰੀਸੀਲ ਕਰੋ, ਇਨਵੈਂਟਰੀ 'ਚ ਜਮ੍ਹਾਂ ਕਰਾਓ, ਸੀਡੀਆਂ ਨਾਲ ਮਿਲਾਓ, ਜਿਹੜੀਆਂ ਆਪਣੇ ਰਿਕਾਰਡ ਦੀਆਂ ਫੋਟੋਆਂ ਨੇ ਮਿਲਾ ਲਈਆਂ, 26 ਬੰਦੇ ਫੜ ਗਏ ਸੀ, 26 ਬੰਦੇ, ਹਾਂ 27 ਜਿਹੜੇ ਦੂਜੇ ਬੈਠੇ ਸੀ, ਔਰ ਪਹਿਲੇ 200 ਦੇ ਵਿੱਚ ਉਹ। ਫਿਰ ਅਗਲੀ ਗੱਲ, ਲੋਕ ਆਮ ਤੌਰ 'ਤੇ ਜੀ ਰਿਜ਼ਰਵੇਸ਼ਨ ਆਇਆ ਹੁੰਦੀ ਆ, ਫਲਾਣਾ ਹੁੰਦਾ, ਇੱਕ ਹੋਰ ਗੱਲ ਮੈਂ ਦੱਸਦਾ ਜੀ, ਮੈਂ ਆਪਦੇ ਜਿਹੜੇ ਉਹ ਇੰਪਲਾਈ ਸੀ ਉਹਨਾਂ ਨੂੰ ਆਖਿਆ ਵੀ ਜਿਹੜਾ ਪਹਿਲਾ 500 ਬੰਦਾ ਹੈ ਜਨਰਲ ਕੈਟਾਗਰੀ ਦਾ ਜੀ, ਉਹਨੂੰ ਪਹਿਲਾਂ ਚੈੱਕ ਕਰਿਓ, ਠੀਕ ਹੈ, ਫਿਰ ਸ਼ਡਿਊਲਡ ਕਾਸਟਾਂ 'ਚ ਪਹਿਲਾਂ ਸੌਖ ਕਰ। ਕਹਿੰਦੇ ਜੀ ਇਹ ਜਨਰਲ, ਉਹ ਮੈਂ ਸ਼ਡਿਊਲਡ ਕਾਸਟਾਂ ਕੋਲ ਤਾਂ ਪੈਸੇ ਹੀ ਨਹੀਂ ਹੁੰਦੇ ਜੀ, ਜੇ ਹੁਣ ਉਹਨਾਂ ਦਾ ਇੰਨਾ ਹੌਸਲਾ ਨਹੀਂ ਬਣਦਾ ਵੀ 1 crore rupees ਦੇ ਦੇਈਏ ਜੀ, ਤਾਂ 50 lakh to crore ਤੱਕ ਦਾ ਸੌਦਾ, ਮੈਨੂੰ ਪਤਾ ਵੀ ਇੰਨੇ ਦਾ ਸੌਦਾ, ਜੇ ਹੁਣ ਵੀ ਉਹ ਹੌਸਲਾ ਨਹੀਂ ਪੈਂਦਾ, ਇਸ ਕਰਕੇ ਉਹਨਾਂ 'ਚੋਂ ਲੱਭਣੇ ਔਖੇ ਨੇ, ਉਹ ਪਹਿਲੇ 500 'ਚੋਂ 27 ਬੰਦੇ ਲੱਭ ਗਏ, ਕੀ ਬਾਤ ਹੈ, ਔਰ ਪਹਿਲੇ 200 'ਚ ਆਏ ਹੋਏ ਉਹ, ਔਰ ਕਿੰਨੇ ਜਿਹਨੂੰ ਆਏ ਨਹੀਂ ਪਤਾ ਵੀ PMT ਹੁੰਦਾ ਕੀ ਹੈ, ਇਹੋ ਜਿਹੇ ਬੰਦੇ, ਉਹ ਵੀ ਬੰਦੇ ਸਿਰੇ ਲੱਗੇ, ਹਾਂ ਡਾਕਟਰਾਂ ਦੇ ਬੱਚੇ ਜੀ, ਬਿਜ਼ਨਸਮੈਨ ਦੇ ਬੱਚੇ, ਉਹ ਪਬਲਿਕ 'ਚ ਹੋਈ ਸੀ ਗੱਲ, ਫਿਰ ਖਬਰ, ਉਹ ਤਾਂ ਐਡਾ ਵੱਡਾ ਮੀਡੀਆ ਛਾਇਆ, ਉਹਨਾਂ 'ਚ ਕੇਸ ਬਣਿਆ ਰਿਹਾ, ਅਸੀਂ ਨਾ ਦਿਆਂ ਸਿੱਟ ਬਣਵਾ, ਅਸੀਂ ਕਹਾਂ ਜੀ ਸਿੱਟ ਬਣਾਓ,
ਬਾਦਲ ਸਾਹਿਬ ਦੀ ਸਰਕਾਰ ਸੀ, ਸਿੱਟ ਬਣਾ ਤੀ, ਐਦਕੇ ਯਾਦਵ ਸੀਗੇ ਜੀ, ਉਹਨਾਂ ਨੇ ਸਾਰੀ ਇਕੱਲਾ ਇਕੱਲਾ ਬੰਦਾ ਫੜਿਆ, ਕਿਹੜਾ ਬੰਦਾ ਕਿੱਥੋਂ ਆਇਆ ਸੀ ਜੀ। ਔਰ ਇੱਕ ਵਾਰੀ ਤਾਂ ਐਦਕੇ ਯਾਦਵ ਨੇ ਮੈਨੂੰ ਡਰ ਕਰਕੇ, ਇਸ ਕਾ ਮਤਲਬ ਤੋਂ ਆਪਕਾ ਵੀ ਕੋਈ ਕਸੂਰ ਹੋ ਸਕਦਾ, ਮੈਂ ਕਿਹਾ ਹਾਂ ਹੋ ਸਕਦਾ, ਕਿਉਂ ਨਹੀਂ ਹੋ ਸਕਦਾ, ਆਪ ਚੈੱਕ ਕਰ ਲਓ, ਹਮਾਰੇ ਪਾਸ ਡਾਟਾ ਨਹੀਂ ਹੈ, ਅਭੀ ਭੇਜ ਦਿੱਤੇ। ਅੱਛਾ, ਐਂ ਨਹੀਂ ਵੀ ਕੱਲ੍ਹ ਨੂੰ ਆਊਗਾ ਜੀ, ਪਰਸੋਂ ਨੂੰ ਆਊਗਾ ਜੀ, ਜਿਵੇਂ ਆਹ ਵੋਟਾਂ ਵਾਲੇ ਮਾਮਲੇ 'ਚ ਕਹੀ ਜਾਂਦੇ ਨੇ, ਉਹ ਜੀ ਵੀਡੀਓਗ੍ਰਾਫੀਆਂ, ਮੈਂ ਕਹਿੰਦਾ ਜੀ ਜਿਹੜੀ ਵੀ ਹੈ ਆਹ ਭਈਆ ਚੱਕੂ, ਹੁਣੀ ਦੇਖ ਲਓ, ਕੱਢ ਲਓ। ਹਾਂ, ਮੈਂ ਨਾ ਵੀ ਨੂੰ ਫੋਨ ਮਾਰਿਆ ਜੀ ਵੀ ਹੁਣੀ ਇਹ ਸੀੜੀਆਂ ਸਾਰੀਆਂ ਐਲ ਕੇ ਯਾਦਵ ਕੋਲ ਪਹੁੰਚ ਜਾਣੀਆਂ ਚਾਹੀਦੀਆਂ ਨੇ। ਇੱਕ ਵਾਰੀ ਮੈਨੂੰ ਫੋਨ ਆਇਆ, ਆਹ ਤੁਹਾਡੇ ਫੋਨ ਗੈਰ ਨੇ, ਮੇਰੀ ਬੇਟੀ ਦੀ ਸ਼ਾਦੀ ਸੀ, ਮੈਂ ਕਿਤੇ ਜਗ੍ਹਾ ਜਗ੍ਹਾ ਜੀ ਦੇਖ ਰਿਹਾ ਸੀ ਵੀ ਕਿੱਥੇ ਬਰਾਤ ਬਰੂਤ ਆਏਗੀ ਜੀ, ਮੈਂ ਬਾਹਰ ਸੀ ਮਤਲਬ ਸ਼ਹਿਰ ਜੀ। ਇਹ ਕਹਿੰਦਾ ਤੁਹਾਡੇ ਫੋਨ ਬੜੇ ਇਹ ਨੇ, ਮੈਂ ਕਿਹਾ ਮੇਰੇ ਕੋਲ ਕੋਈ ਐਸਾ ਫੋਨ ਨਹੀਂ ਹੈ, ਮੈਂ ਕੋਈ ਹੋ ਸਕਦਾ ਤੁਹਾਨੂੰ ਭੇਜੇ ਹੋਣ ਵੀ ਆਹ ਗੈਰ ਫੋਨ ਨੇ, ਮੈਂ ਇੱਥੇ ਤੱਕ ਪ੍ਰਬੰਧ ਕਰਿਆ ਹੋਇਆ ਸੀ ਵੀ ਜੇ ਤੁਸੀਂ ਪੇਪਰ ਸੈੱਟ ਕਰਿਆ ਇੱਕ ਜੀ, ਤੁਹਾਡੇ ਨਾਲ ਜਿਹੜੇ ਫੋਨ 'ਤੇ ਗੱਲ ਕਰਨੀ ਆ ਉਹ ਕਿਸੇ ਹੋਰ ਨੂੰ ਨਹੀਂ ਪਤਾ, ਠੀਕ ਹੈ, ਫੋਨ ਹੀ ਵੱਖਰਾ ਕਰੋ, ਫੋਨ ਹੀ ਵੱਖਰਾ ਕਰਦੇ। ਔਰ ਜੇ 100 ਬੰਦੇ ਨਾਲ ਗੱਲ ਕਰਿਆ, 100 ਹੋ ਰਹੇ ਹੋਏ ਨੇ, ਉਹ ਕਿਸੇ ਦੇ ਉਹ ਇਸ ਤਰੀਕੇ ਨਾਲ ਲਏ ਹੋਏ ਸੀਗੇ ਜਿਹਦੇ ਨਾਲ ਕੋਈ ਬੰਦਾ ਫਸ ਨਹੀਂ ਸਕਦਾ, ਜ਼ੋਰ ਲਾ ਲਏ। ਅਤੇ ਉੱਥੇ ਜੇ ਹੁਣ ਜੇ ਤੁਹਾਡੇ ਨਾਲ ਫੋਨ 'ਤੇ ਗੱਲ ਹੁੰਦੀ ਹੈ, ਮੈਨੂੰ ਕਿਸੇ ਹੋਰ ਦਾ ਫੋਨ ਉਸ ਨੰਬਰ 'ਤੇ ਆਉਂਦਾ, ਮਤਲਬ ਉਹਨੂੰ ਨੰਬਰ ਕਿਵੇਂ ਪਤਾ ਲੱਗਿਆ, ਕੋਈ ਗੜਬੜ ਹੈ ਕਿ ਮੈਂ ਉਹ ਭੇਜਿਆ, ਮੈਂ ਨਹੀਂ ਨਹੀਂ ਐਸਿਆ, ਮੈਂ ਯਾਰ ਤੈਨੂੰ ਰੋਕਿਆ ਕਿਵੇਂ ਹੈ, ਤੂੰ ਜਾ ਕੇ ਮੇਰੇ ਘਰ 'ਤੇ ਛਾਪਾ ਮਾਰ, ਛਾਪਾ ਮਾਰ ਕੇ ਤੂੰ ਲੱਭ ਲੈ, ਲੱਭ ਲੈ। ਨਹੀਂ ਨਹੀਂ ਨਹੀਂ, ਆਪ ਤਾਂ ਨਾਰਾਜ਼ ਹੋ ਗਏ, ਮੈਂ ਕਿਹਾ ਮੈਂ ਰਜਿਸਟਰ ਬੋਲ ਰਿਹਾ ਯਾਰ, ਤੈਨੂੰ ਇਹ ਗੱਲ ਨਹੀਂ ਸਮਝ ਆ ਰਹੀ, ਮੈਂ ਤੁਹਾਨੂੰ ਕਹਿ ਰਿਹਾ ਵੀ ਇਹ ਗੱਲ ਨਹੀਂ ਹੈ, ਪਰ ਤੁਹਾਨੂੰ ਵਿਸ਼ਵਾਸ ਨਹੀਂ ਹੈ ਤਾਂ ਮੈਂ ਤੁਹਾਨੂੰ ਕਹਿਤਾ ਵੀ ਮੈਂ ਤਾਂ ਘਰੇ ਹੈ ਨਹੀਂ, ਜਾ ਕੇ ਛਾਪਾ ਮਾਰ ਲਓ, ਲੱਭ ਲਓ ਜਿਹੜਾ ਕੁਛ ਕਰਨਾ, ਸਾਰਾ ਕੁਛ ਲੋ ਲਓ, ਤੋੜ ਦਿਓ ਸਮਾਨ ਜਿਹੜਾ ਤੋੜਨਾ, ਚੱਕ ਲਓ ਜੋ ਕੁਛ ਚੱਕਣਾ। ਫਿਰ ਚੁੱਪ ਕਰ ਗਏ, ਮੈਂ 10:30-11 ਵਜੇ ਰਾਤ ਨੂੰ ਪਹੁੰਚਿਆ ਘਰੇ, ਮੈਂ ਉਹਦੀ ਆਪਣਾ ਲੈਪਟਾਪ ਖੋਲ੍ਹਿਆ, ਦੇਖਿਆ ਮੈਂ ਉਹੀ 3 ਨੰਬਰ ਜਿਹੜੇ ਮੈਂ ਤੋਂ ਨੋਟ ਕਰ ਰਹੇ ਵੀ ਕਿਹੜੇ ਨੰਬਰ ਕਹਿ ਰਹੇ ਹੋ, ਉਹ ਮੈਂ ਉਹਨੂੰ ਭੇਜੇ ਹੋਏ ਸੀ ਈਮੇਲ ਕਰਕੇ ਵੀ ਇੱਥੋਂ ਮੈਨੂੰ ਗਾਇਬ ਆਇਆ। ਅੱਛਾ, ਮੈਂ ਉਹਨੂੰ ਨਾ ਦਿਨਾਂ ਰਾਤ ਨੂੰ 11 ਵਜੇ ਈਮੇਲ ਮਾਰੀ ਵੀ ਆਹ ਤੈਨੂੰ ਉਹੀ ਫਾਰਵਰਡ ਕਰੀ ਈਮੇਲ, ਵੀ ਆਹ ਤੈਨੂੰ ਭੇਜੀ ਹੋਈ ਸੀ ਈਮੇਲ, ਕਿਉਂਕਿ ਮੈਂ ਤਾਂ ਰਿਕਾਰਡ ਰੱਖਦਾ, ਮੈਂ ਇੱਦਾਂ ਨਹੀਂ। ਸੋ ਮੈਂ ਤਾਂ ਕਹਿਣਾ ਜੀ ਵੀ ਅਸੀਂ ਉਹ ਫੜੇ, 6-6 ਮਹੀਨਿਆਂ ਦੀ ਦੇਰ ਨਹੀਂ ਹੋਈ, ਠੀਕ ਹੈ ਜੀ, ਪਰ ਐਲ ਕੇ ਯਾਦਵ ਦੀ ਹਿੰਮਤ ਸੀ ਇਹ ਜੀ, ਮਜਾਲ ਹੈ ਉਹਦੇ 'ਚ ਕੋਈ ਪ੍ਰੈਸ਼ਰ ਪਾ ਜੀ, ਕਹਿਣ ਕੰਮ ਸਹੀ ਕੀਤਾ, ਮੈਂ ਕਹਿੰਦਾ ਕਮਾਲ ਕਰਤੀ। ਡਾਕਟਰ ਸਾਹਿਬ ਹੁਣ ਮਿੰਟ ਆਪਣੇ ਕੋਲ 4-5 ਜੀ ਨੇ, ਬਸ ਮੈਂ 4-5 ਤੇ ਉਹਦੇ ਵਿੱਚ ਆਪਾਂ ਇਸ ਕਾਨੂੰਨ ਦਾ ਜੋ ਪ੍ਰਬੰਧ ਹੁਣ ਨਵਾਂ ਕੀਤਾ ਜਾ ਰਿਹਾ, ਕਿਤੇ ਕੋਈ ਫਾਇਦਾ ਹੋ ਜੂਗਾ, ਜਾਣੀ ਇਹ ਚੀਜ਼ ਦੀ ਲੋੜ ਸੀ ਇਸ ਤੇ, ਜਿਹੜਾ ਮੈਂ ਦੱਸਦਾ ਵੀ ਇਹ 4-5 ਗੱਲਾਂ ਇਹਦੇ 'ਚ ਕਰਤੀਆਂ ਜੀ। ਇੱਕ ਤਾਂ ਇਹਦੇ 'ਚ ਇਹ ਹੈ ਵੀ ਜਿਹੜਾ ਵਿਅਕਤੀਗਤ ਬੱਚਾ ਫੜਿਆ ਜਾਊਗਾ ਉਹਦੇ ਉੱਤੇ ਜੋ ਪਹਿਲਾਂ ਕਾਨੂੰਨ ਚੱਲਦਾ ਉਹੀ ਲਾਗੂ ਹੋਊ, ਠੀਕ ਹੈ, ਇੱਕ ਪਾਸੋਂ ਤਾਂ ਚੰਗਾ ਵੀ ਹੈ ਵੀ ਕਿਉਂਕਿ ਇਹ ਸਾਰਾ ਸਟ੍ਰਿੰਜੈਂਟ ਹੈ, ਪਰ ਮੈਨੂੰ ਇਹ ਲੱਗਦਾ ਵੀ ਵਿਅਕਤੀਗਤ ਮਿਲੇ ਤੋਂ ਬਗੈਰ ਪੇਪਰ ਲੀਕ ਨਹੀਂ ਹੁੰਦਾ, ਠੀਕ ਹੈ। ਮੈਂ ਬਹੁਤ ਸਾਰੇ ਦੇਖੇ ਨੇ, ਉਹ ਰਲੇ ਹੁੰਦੇ ਨੇ, ਘਰ ਦੇ ਰਲੇ ਹੋਏ ਨੇ, ਆਪ ਉਹ ਵੀ ਕਿਸਮ ਦਾ ਸੰਸਥਾਗਤ ਹੀ ਹੈ ਜੀ, ਸੋ ਉਹਨੂੰ ਵਿੱਚ ਰੱਖਣਾ ਚਾਹੀਦਾ ਸੀ ਵੀ ਚਾਹੇ ਕੋਈ ਵੀ ਹੈ, ਜਿਹੜੇ ਬੰਦੇ ਦੀ ਥਾਂ 'ਤੇ ਕੋਈ ਪੇਪਰ ਦੇ ਰਿਹਾ ਜਾਂ ਜਿਹੜੇ ਬੰਦੇ ਨੇ ਉਹਦਾ ਬੈਨੀਫਿਟ ਲਿਆ ਉਹਨੂੰ ਵੀ ਉਹੀ ਕਾਨੂੰਨ ਚਾਹੁੰਦਾ ਚਾਹੀਦਾ ਸੀ, ਇੱਕ ਤਾਂ ਇਹ ਉਹਨਾਂ ਨੂੰ ਬਾਹਰ ਕੱਢਤਾ। ਦੂਜਾ, ਮੱਧ ਪ੍ਰਦੇਸ਼ 'ਚ ਇੱਕ ਵਿਆਪਕ ਘੁਟਾਲਾ ਹੋਇਆ ਸੀ, ਉਹ ਸਾਰਾ ਹੀ ਲੀਕ ਦਾ ਸੀ, ਠੀਕ ਹੈ, ਉਹਦੇ 40 ਗਵਾਹ ਮਾਰੇ ਗਏ ਸੀ, ਕਤਲ ਹੋਏ ਸੀ ਉਹਨਾਂ ਦੇ ਗਵਾਹਾਂ ਦੇ, ਜਿਹੜਾ ਵੀ ਗਵਾਹ ਹੁੰਦਾ ਸੀ ਉਹਦਾ ਕਤਲ ਹੁੰਦਾ ਸੀ, ਸੋ ਇਸ ਕਰਕੇ ਮਾਫੀਆ ਜਿਹੜਾ ਇਹ ਆਏ ਨਹੀਂ ਆ ਵੀ ਐਡਾ ਸਟਰੋਂਗ ਚੱਲਦਾ ਜਾਂ ਦੂਜੀ ਸਰਕਾਰ ਚੱਲਦਾ, ਸਾਰਿਆਂ 'ਚ ਹੀ ਚੱਲਦਾ, ਠੀਕ ਹੈ, ਇਹ ਬੜਾ ਸਟਰੋਂਗ ਹੈ। ਉਹਦੇ ਵਾਸਤੇ 1 ਕਰੋੜ ਰੁਪਇਆ ਕੋਈ ਮੀਨਿੰਗ ਨਹੀਂ, ਇਹ ਉਹੀ ਜਿਹੀ ਗੱਲ ਹੈ ਵੀ ਕਿਸੇ ਨੇ ਕਿਸੇ ਦੀ ਬੇਇੱਜ਼ਤੀ ਕਰਤੀ ਅਤੇ ਜੱਜ ਸਾਹਿਬ ਨੇ ਉਹਨੂੰ 5 ਰੁਪਏ ਜੁਰਮਾਨਾ ਕਰਤਾ ਉਸ ਜ਼ਮਾਨੇ 'ਚ ਜੀ, ਉਹਨੇ 10 ਦਾ ਨੋਟ ਰੱਖਤਾ, ਜੱਜ ਸਾਹਿਬ ਕਹਿੰਦੇ ਵੀ ਮੇਰੇ ਕਹਿੰਦਾ ਜੀ ਮੈਂ 10 ਰੁਪਏ ਮੈਨੂੰ ਕਰ ਦਿਓ, ਉਹ ਕਹਿੰਦੇ ਕਿਉਂ, ਕਹਿੰਦਾ ਜੀ 5 ਰੁਪਏ ਜੁਰਮਾਨਾ ਇੱਕ ਵਾਰੀ ਹੋਰ ਕਰ ਲੈਂਦੇ ਹੋਏ ਸੀ, ਯਾਨੀ ਕਿ ਜੇ 1 ਕਰੋੜ ਰੁਪਇਆ ਜੁਰਮਾਨਾ ਉਹਨੂੰ, ਇਹ ਤਾਂ ਸੈਂਕੜੇ ਕਰੋੜਾਂ ਦਾ ਬਿਜ਼ਨਸ ਹੈ, ਅਰਬਾਂ ਦਾ ਬਿਜ਼ਨਸ ਹੈ ਇਹ, ਸੋ 1 ਕਰੋੜ ਕੋਈ ਡੈਟਰੈਂਟ ਨਹੀਂ ਹੈ ਜੀ, ਇਹ ਸਾਨੂੰ ਭੁਲੇਖਾ ਨਹੀਂ ਰੱਖਣਾ ਚਾਹੀਦਾ। ਫਿਰ ਇਹ 'ਚ ਹੈਗੀ ਹੈ ਨੋਰਮਲ 3-5 ਸਾਲ ਦੀ ਸਜ਼ਾ ਜੀ, ਪਰ ਵੱਡਾ ਜੇ ਕੋਈ ਮਾਫੀਆ ਹੋਵੇ ਤਾਂ ਉਹਨੂੰ 10 ਸਾਲ ਤੱਕ ਦੀ ਸਜ਼ਾ ਜੀ। ਇਹਦੇ ਉਲਟ ਸਟ੍ਰਿੰਜੈਂਟ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ, ਠੀਕ ਹੈ ਜੀ, ਇੱਕ ਸੂਬੇ ਨੇ ਬਣਾਇਆ ਹੋਇਆ, ਉਹਨੇ ਕਿਹਾ ਵੀ ਸਾਰੀ ਉਮਰ ਕੈਦ ਹੋ ਸਕਦੀ ਹੈ, ਫਿਰ ਵੀ ਨਹੀਂ ਹਟਿਆ ਭਾਰਤ ਦੇ ਸੂਬੇ 'ਚ, ਭਾਰਤ ਦੇ ਸੂਬੇ 'ਚੋਂ ਮੇਰੇ ਨਾਮ ਨਹੀਂ ਯਾਦ ਆ, ਮੱਧ ਪ੍ਰਦੇਸ਼ ਹੈ ਕਿ ਜੀ ਰਾਜਸਥਾਨ ਹੈ ਜਾਂ ਛੱਤੀਸਗੜ੍ਹ, ਇਹਨਾਂ 'ਚੋਂ ਹੀ ਆ ਕੋਈ ਇੱਥੇ ਜੇ ਸੈਂਟਰਲ ਉਸੋਂ, ਅਤੇ ਉਹ ਵੀ ਉਮਰ ਕੈਦ ਹੋ ਸਕਦੀ ਹੈ, ਉਹਦੇ ਬਾਵਜੂਦ ਦੇ ਵਿੱਚ ਵੀ ਉਹ ਹੋ ਰਿਹਾ ਸਾਰਾ ਕੁਛ, ਫਿਰ ਕਿਵੇਂ ਆ, ਜਿਹੜੀਆਂ ਇੰਸਟੀਟਿਊਸ਼ਨਾਂ ਜਿਹੜੀਆਂ ਕੋਚਿੰਗ ਇੰਸਟੀਟਿਊਸ਼ਨਾਂ ਬਣੀਆਂ ਹੋਈਆਂ ਨੇ ਉਹ ਇਹਦੇ ਜ਼ਰੀਏ ਨੇ, ਠੀਕ ਹੈ, ਉਹਨਾਂ ਦੇ ਰਾਹੀਂ ਇਹ ਸਾਰਾ ਲੀਕ ਹੁੰਦਾ। ਤੁਸੀਂ ਕਿਉਂਕਿ 2-3 ਮਿੰਟ ਕਹਿ, ਮੈਂ 2-3 ਮਿੰਟ ਕਰਕੇ ਤਾਂ ਕਹਿੰਦਾ, ਬਠਿੰਡੇ ਇੱਕ ਹੁੰਦੀ ਸੀ ਸੰਸਥਾ ਜੀ, ਉਹਦੇ ਬੜੇ ਬੱਚੇ ਆਉਣ, ਲੋਕ ਉੱਥੇ ਭਚੋਲਾਂ 'ਚ ਜਾ ਕੇ ਰਿਹਾ ਕਰਨ, ਜਿਵੇਂ ਇੱਥੇ ਕੋਟੇ 'ਚ ਰਹਿ ਰਹੇ ਨੇ, ਰੋਜ਼ ਸੁਈਸਾਈਡ ਹੋ ਰਹੇ ਨੇ, ਵੀ ਐਂ ਹੁੰਦਾ ਜੀ, ਐਂ ਹੁੰਦਾ ਜੀ।
ਉਹ ਕੀ ਸੀ? ਉਹ ਯੂਨੀਵਰਸਿਟੀ ਨਾਲ ਰਲੇ ਹੋਏ ਸੀ, ਜਿਹੜੀ ਕਿਤਾਬ 'ਚੋਂ ਪੇਪਰ ਪਾਉਣਾ ਹੈ, ਪੇਪਰ ਕਿਉਂਕਿ ਆਏ? ਇਹ ਜਿਹੜਾ ਵੱਡਾ ਸਵਾਲ ਹੈ ਇੱਥੇ, ਪੇਪਰ ਕਿਤਾਬ 'ਚੋਂ ਪਾਉਂਦੇ ਨੇ, ਉਹ ਕਿਤਾਬ ਅਗਲੇ ਨੂੰ ਪਤਾ ਲੱਗ ਜਾਂਦੀ ਹੈ। ਜੇ ਤੁਸੀਂ ਸਵਾਲ ਬਣਾ ਕੇ ਪਾਏ ਨੇ, ਫਿਰ ਬਹੁਤਾ ਕੰਮ ਨਹੀਂ ਹੋ ਸਕਦਾ ਕਿ ਕਿੱਥੋਂ ਕੱਢ ਲਾਂਗੇ। ਹਾਂ, ਸੋ ਉਹ ਕਿਉਂਕਿ ਅਗਲਾ ਕਹਿੰਦਾ ਬਣਾ ਦਿਓ, ਆਪਾਂ ਤਾਂ ਪੈਸੇ ਹੀ ਲੈਣੇ ਨੇ। ਬਿਲਕੁਲ ਠੀਕ ਹੈ। ਅੱਜ ਤਾਂ ਮੈਂ ਪੀਜੀ ਦਾ ਸਿਸਟਮ ਦੇਖਿਆ ਜੀ, ਮੈਨੂੰ ਦੱਸਿਆ ਇੱਕ ਐਗਜ਼ਾਮੀਨਰ ਨੇ, ਕਹਿੰਦਾ ਮੈਨੂੰ ਪੇਪਰ ਸੈੱਟ ਵਾਸਤੇ ਡਾਇਰੈਕਟਰ ਨੇ ਬੁਲਾਇਆ ਆਪ। ਉਹਨੇ ਕਿਹਾ ਪੇਪਰ ਸੈੱਟ ਕਰਨਾ, ਪਰ ਜੇ ਕਿਸੇ ਕਿਤਾਬ 'ਚੋਂ ਸਵਾਲ ਮਿਲ ਗਿਆ ਤੁਹਾਡਾ ਹੋਏ ਜਾ, ਫਿਰ ਦੇਖਿਓ, ਫਿਰ ਨਾ ਤੁਹਾਨੂੰ ਬਲੈਕਲਿਸਟ ਕਰਾਂਗੇ, ਪੈਸੇ ਦੇ ਦੇਣੀ ਕੀ ਨੇ ਜੀ। ਮਤਲਬ ਤੁਸੀਂ ਐਂ ਸਟ੍ਰਿਕਟਨੈਸ ਨਾਲ ਕੰਮ ਕਰਨਾ ਹੁੰਦਾ ਜੀ। ਸੋ ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਪੇਪਰ ਲੀਕ ਹੋਣ ਦੇ ਕਾਰਨ ਉਦੋਂ ਅੱਗੇ ਜਿਹੜਾ ਮਾੜਾ ਮੋਟਾ ਉਹਦੇ 'ਚ ਅਸੀਂ ਕਰ ਸਕਦੇ ਹਾਂ ਜੀ, ਉਹ ਮਾਫੀਆ ਨੇ ਜੀ, ਇਹ ਇੰਸਟੀਟਿਊਸ਼ਨਸ ਨੇ ਜੀ। ਇਹਨਾਂ ਇੰਸਟੀਟਿਊਸ਼ਨਸ ਨੂੰ ਰੈਗੂਲੇਟ ਕਰਨਾ ਜ਼ਰੂਰੀ ਹੈ ਕਿ ਤੁਹਾਡੇ ਕੋਲ ਜਿਹੜੇ ਬੱਚੇ ਦਾਖਲ ਹੋਣਗੇ, ਤੁਹਾਡੀ ਜਿਹਨਾਂ ਨੂੰ ਤੁਸੀਂ ਕੋਚਿੰਗ ਦਿਓਗੇ ਉਹਦਾ ਪੂਰਾ ਰਿਕਾਰਡ ਹੋਏਗਾ। ਉਹ ਈਵਨ ਸਰਕਾਰ ਤੋਂ ਪੈਸਾ ਕਮਾ ਸਕਦੀ ਹੈ ਕਿ ਜਿਹੜਾ ਬੱਚਾ ਤੁਹਾਡੇ ਕੋਲ ਰਜਿਸਟਰ ਹੋਊ ਇੰਨੇ ਪਰਸੈਂਟ GST ਸਮਝਿਆ ਕਰੋ। ਬਿਲਕੁਲ ਠੀਕ ਹੈ, ਤੁਸੀਂ ਲਿਓਗੇ ਜੀ, ਤੁਹਾਡੀ ਆਮਦਨ 'ਤੇ, ਫਿਰ ਉਹਦੀ ਆਮਦਨ 'ਤੇ ਟੈਕਸ ਲੱਗੇਗਾ ਕਿਉਂਕਿ ਆਮਦਨ ਸਾਹਮਣੇ ਆਊਗੀ ਵੀ ਤਾਂ ਇੰਨਾ ਪੈਸਾ ਕਮਾ ਰਿਹਾ। ਸੋ ਉਹ ਪੱਖ ਨੂੰ ਟੱਚ ਨਹੀਂ ਕਰਿਆ ਗਿਆ ਕਿ ਜਿਹੜੀਆਂ ਇੰਸਟੀਟਿਊਸ਼ਨਾਂ ਦੇ ਰਾਹੀਂ ਕੋਚਿੰਗ ਸਾਰੀਆਂ ਨਹੀਂ ਕਰਦੀਆਂ ਜੀ, ਪਰ ਕਿਤੇ ਬਿਜ਼ਨਸ ਨਹੀਂ ਹੈ, ਤੁਸੀਂ ਸਾਰਿਆਂ ਨੂੰ ਰੈਗੂਲੇਟ ਕਰੋ। ਬਿਲਕੁਲ, ਕੋਚਿੰਗ ਇੰਸਟੀਟਿਊਸ਼ਨਾਂ ਨੂੰ ਰੈਗੂਲੇਟ ਕਰਨਾ, ਇੰਪਰਸੋਨੇਸ਼ਨ ਦੇ ਕਲੋਜ਼ ਪਾਉਣੀ ਜੀ, ਅਤੇ ਤੀਜੀ ਗੱਲ ਜੇ ਬੱਚਾ ਵੀ ਜਿਹਨੂੰ ਐਗਜ਼ਾਮਟ ਕਰਤਾ ਉਹਨੂੰ ਵੀ ਐਗਜ਼ਾਮਟ ਨਹੀਂ ਕਰਨਾ ਚਾਹੀਦਾ। ਇਹਨਾਂ ਤਿੰਨਾਂ ਨਾਲ ਇਹਦਾ ਜ਼ਿਆਦਾ ਪ੍ਰਭਾਵ ਹੋ ਸਕਦਾ, ਇਸ ਤਰੀਕਾ ਜਿਹੜਾ ਹੋਣਾ ਹੈ ਜਿੰਨਾ ਕੁ ਉਹਦਾ ਪ੍ਰਭਾਵ ਘੱਟ ਹੋਏਗਾ। ਲੋਕ ਸਭਾ ਜਿਵੇਂ ਤੁਸੀਂ ਦੱਸਿਆ, ਰਾਜ ਸਭਾ 'ਚ ਪਾਸ ਹੋਣਾ, ਨੋਟੀਫਾਈ ਹੋ ਜਾਣਾ। ਪਰ ਇਹਦੇ 'ਚ ਇੱਕ ਹੋਰ ਵੱਡਾ ਨੁਕਸਾਨ ਜੀ ਹੈਗਾ, ਜਦ ਇਸ 'ਤੇ ਚਰਚਾ ਹੋਈ ਹੈ ਤਾਂ ਕਈਆਂ ਨੇ ਕਿਹਾ ਵੀ ਹੈ ਜੀ, ਹਾਲਾਂਕਿ ਉਹਨਾਂ ਨੇ ਕਿਹਾ ਤਾਂ ਇੱਦਾਂ ਹੀ ਜਿਵੇਂ ਟੱਪਲਾ ਮਾਰਨ ਵਾਲੀ ਗੱਲ ਮੰਗੂਈ ਹੈ ਕਿ ਜਿਹਦੇ ਹੋਰ ਵੀ ਹੈਗੇ ਨੇ, ਹੋਰ ਨੇ ਕੰਕਲੀਟ ਦੇਣਾ ਹੁੰਦਾ ਕਿ ਆਹ ਗੱਲਾਂ ਨੇ ਤੁਸੀਂ, ਆ ਮੈਂ ਤੁਹਾਨੂੰ ਤਿੰਨ ਗੱਲਾਂ ਦੱਸੀਆਂ ਹੀ ਨੇ ਜੀ। ਸੋ ਉਹਦੇ ਵਿੱਚ ਇਹ ਹੈ ਕਿ ਇਹਦੇ ਨਾਲ ਇੱਕ ਹੋਰ ਵੱਡੀ ਨੁਕਸਾਨ ਹੋ ਗਿਆ ਦੇਸ਼ ਦੇ ਫੈਡਰਲਿਜ਼ਮ, ਬੜਾ ਵੱਡਾ ਸੱਟ ਲੱਗੀ ਹੋਈ ਜੀ। ਜੇ ਤਾਂ ਭਾਰਤ ਸਰਕਾਰ ਦੇ ਆਪਦੇ ਕੱਲੇ ਹੁੰਦੇ, ਇਹਦੇ ਕਿੰਨੇ ਟੈਸਟ ਹੈ ਜਿਹੜੇ ਸੂਬਿਆਂ 'ਤੇ ਵੀ ਲਾਗੂ ਹੁੰਦੇ ਨੇ, ਜਿਹੜੇ ਸੂਬਿਆਂ ਜਿਵੇਂ ਐਂਟਰੈਂਸ ਟੈਸਟ ਹੈ ਮੈਡੀਕਲ ਦੇ ਵਿੱਚ ਨਹੀਂ ਆਉਂਦੇ, ਇੰਜੀਨੀਅਰਿੰਗ ਦਾ ਨਹੀਂ, ਉਹ ਵਿੱਚ ਆਉਂਦੇ ਨੇ ਜੀ। ਹੁਣ ਇਹਦਾ ਮਤਲਬ ਸੂਬੇ 'ਤੇ ਤਾਂ ਕੋਈ ਅਖਤਿਆਰ ਨਾ ਰਿਹਾ, ਦਾਖਲੇ ਸਾਡੇ ਇੰਜੀਨੀਅਰ ਕਾਲਜਾਂ 'ਚ ਹੋਣੇ ਨੇ ਜੀ, ਦਾਖਲੇ ਸਾਡੇ ਮੈਡੀਕਲ ਕਾਲਜਾਂ ਹੋਣੇ ਨੇ, ਦਾਖਲੇ ਸਾਡੇ ਫਾਰਮੇਸੀ ਕਾਲਜਾਂ 'ਚ ਹੋਣੇ ਨੇ ਜੀ, ਦਾਖਲੇ ਸਾਡੇ ਜਿਹੜੇ ਐਜੂਕੇਸ਼ਨ ਦੇ ਕਾਲਜ, ਪਰ ਜ਼ਿੰਮੇਵਾਰੀ ਕਿਸੇ ਹੋਰ ਦੀ ਹੈ ਜੀ। ਸੋ ਮੈਂ ਤਾਂ ਕਹਿਣਾ ਵੀ ਇਹ ਜਿਹੜੇ ਮਾਫੀਏ ਨੇ, ਇੱਥੇ ਹੁਣੀ ਪਿੱਛੇ 1158 ਜਿਹੜੇ ਸਹਾਇਕ ਪ੍ਰੋਫੈਸਰ ਭਰਤੀ ਹੋਏ ਸੀ ਪੰਜਾਬ 'ਚ, ਉਹਦੀ ਲੀਕ ਦਾ ਐਡਾ ਵੱਡਾ ਰੌਲਾ ਪਿਆ ਸੀ। ਉਹ ਕਹਿੰਦੇ ਜੀ ਲੀਕ ਤਾਂ ਕੋਈ ਹੋਈ ਨਹੀਂ, ਕਿਉਂਕਿ ਹਾਈ ਕੋਰਟ ਨੇ ਕਹਿੰਦੇ ਲੀਕ ਦੇ ਉੱਤੇ ਸ਼ਬਦ ਨਹੀਂ ਕਿਹਾ ਵੀ ਜੇ ਹਾਈ ਕੋਰਟ ਨੇ ਲੀਕ 'ਤੇ ਨਹੀਂ ਕਿਹਾ ਤਾਂ ਮਤਲਬ ਲੀਕ ਨਹੀਂ ਹੋਇਆ ਜੀ। ਕੋਈ ਜਿਹੜੀ ਸਰਕਾਰ, ਕਾਂਗਰਸ ਸਰਕਾਰ ਨੇ, ਮੈਂ ਐਵੇਂ ਕਹਾਂ, ਪ੍ਰਗਟ ਸਿੰਘ ਸੀਗੇ ਮੰਤਰੀ, ਉਹਨਾਂ ਨੇ ਬਿਲਕੁਲ ਇਹਨੂੰ ਮਾਈਨਸ ਕਰਨ ਦੀ ਕੋਈ ਪੋਲੀਟੀਸ਼ੀਅਨ ਕਰਨੇ ਜ਼ਿੰਮੇਵਾਰ ਨੇ, ਮਾਈਨਸ ਕਰਨ ਦੀ ਕੋਸ਼ਿਸ਼ ਕਰੀ ਵੀ ਇੰਟਰਵਿਊ ਦਾ ਵੀ ਕੋਈ ਨੰਬਰ ਨਹੀਂ ਹੈ ਜੀ। ਯੂਨੀਵਰਸਿਟੀ ਨੂੰ ਅਖਤਿਆਰ ਦਿੱਤਾ ਦੋਹਾਂ ਨੂੰ ਵੀ ਤੁਸੀਂ ਪੇਪਰ ਲਾਓ, ਆਪੇ ਮੈਰਿਟ ਬਣਾਓ, ਤੁਸੀਂ ਮੈਰਿਟ ਬਣਾ ਕੇ ਭੇਜੋ, ਅਸੀਂ ਆਰਡਰ ਕਰ ਦਾਂਗੇ ਜੀ। ਇੱਦੂ ਵੱਡੀ ਖੁਦ ਨਹੀਂ ਹੋ ਸਕਦੀ, ਠੀਕ ਹੈ। ਸੋ ਇਸ ਕਰਕੇ ਮੈਂ ਸਿਰਫ ਇੰਨਾ ਕਹਿਣਾ ਵੀ ਇਕੱਲਾ ਪੋਲੀਟੀਸ਼ੀਅਨ ਕੁਛ ਨਹੀਂ ਕਰ ਸਕਦਾ ਜੀ, ਇਕੱਲਾ ਬਿਊਰੋਕਰੈਟ ਕੁਛ ਨਹੀਂ ਕਰ ਸਕਦਾ, ਇਹਦੇ 'ਚ ਇੱਕ ਟੀਮ ਦੀ ਲੋੜ ਹੈ, ਟੀਮ ਦੀ ਲੋੜ। ਟੀਮ ਦੇ ਤੌਰ 'ਤੇ ਸਾਨੂੰ ਫੈਸਲਾ ਕਰਨਾ ਪਊ ਜੀ। ਕੁਛ ਬੰਦੇ ਦੇਸ਼ 'ਚ ਐ ਨਹੀਂ ਵੀ ਬੀਜਨਾਸ ਹੈ, ਦੇਸ਼ 'ਚ ਬੜੇ ਤਕੜੇ ਤਕੜੇ ਬੰਦੇ ਹੈਗੇ ਨੇ, ਤੁਸੀਂ ਜਿਹੜਾ ਵੀ UPSC ਬਣਾਉਣਾ ਉੱਥੇ ਬੰਦੇ ਉਹ ਲਾ ਦਿਓ, ਜਿਹੜੇ ਕਹਿਣ ਵੀ ਜੋ ਮਰਜ਼ੀ, ਜੇ ਪ੍ਰਾਈਮ ਮਿਨਿਸਟਰ ਵੀ ਜ਼ੋਰ ਲਾਵੇ ਇਹ ਪਤਾ ਨਹੀਂ ਹਿੱਲਣਾ, ਮੈਂ ਗੱਲ ਨਹੀਂ ਇਹ ਮੰਨਣੀ ਚਾਹੇ, ਮੇਰਾ ਕਤਲ ਕਰ ਦੇਣਾ ਜੀ, ਇਹੋ ਜਿਹੇ ਬੰਦੇ ਹੈਗੇ ਨੇ ਜੀ। ਐਂ ਨਹੀਂ ਵੀ ਹਿੰਦੁਸਤਾਨ 'ਚ ਬੰਦੇ ਨਹੀਂ ਹੈਗੇ, ਤੁਸੀਂ ਇਹਨਾਂ ਚੀਜ਼ਾਂ 'ਚ ਉਹ ਬੰਦੇ ਲਾਓ ਜਿਹੜੇ ਬੰਦੇ ਸਿੱਕੇ ਬੰਦ ਨੇ, ਵੀ ਜੋ ਮਰਜ਼ੀ ਹੋ ਜਾਵੇ, ਮਾਂ ਬਾਪ ਭੈਣ ਭਾਈ ਕੋਈ ਮਤਲਬ ਨਹੀਂ ਇਹਦੇ ਵਿੱਚ। ਗੀਤਾਂ ਨੂੰ ਤੁਸੀਂ ਹੁਣੀ ਤੁਸੀਂ ਕਰਕੇ ਹਟੇ ਹੋ, ਐਡਾ ਵੱਡਾ ਉਤਸਵ ਜੀ, ਤੇ ਉਹ ਭਾਵੇਂ ਤ੍ਰੇਤੇ ਯੁੱਗ ਵਾਲਾ ਸੀ ਜੀ, ਤੇ ਦੁਆਪਰ ਯੁੱਗ ਦਾ ਜਿਹੜਾ ਤੁਹਾਡਾ ਲੀਡਰ ਸੀ ਜੀ, ਉਹਨੇ ਗੀਤਾ 'ਚ ਇਹ ਕਿਹਾ ਵੀ ਜਦ ਤੁਸੀਂ ਆਪਦੀ ਡਿਊਟੀ ਨਿਭਾਉਣੀ ਹੈ ਜੀ, ਉਦੋਂ ਇਹ ਨਹੀਂ ਦੇਖਣਾ ਸਾਹਮਣੇ ਕੌਣ ਹੈ, ਫਿਰ ਡਿਊਟੀ ਦਾ ਡਿਊਟੀ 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 ਉਹੋ ਜਿਹੇ ਹੈਗੇ ਨੇ ਬੰਦੇ ਜਿਹੜੇ ਉਸ ਗੀਤਾਂ ਨੂੰ ਉਸ ਕ੍ਰਿਸ਼ਨ ਜੀ ਨੂੰ ਫੋਲੋ ਕਰਦੇ ਨੇ ਜੀ, ਤੁਸੀਂ ਉਹੋ ਜਿਹੇ ਬੰਦੇ ਲਾਓ ਬਿਲਕੁਲ, ਜਿਹੜੇ ਡੱਟ ਕੇ ਖੜ ਜਾਣ ਜੀ, ਕਦੇ ਕਾਨੂੰਨ ਕੰਮ ਨਹੀਂ ਕਰਦੇ, ਕਾਨੂੰਨ ਦਾ ਬਹੁਤ ਛੋਟਾ ਹਿੱਸਾ ਹੈ, ਪਰ ਵੱਡਾ ਹਿੱਸਾ ਇਹ ਹੈ ਕਿ ਬੇਈਮਾਨੀ ਨੂੰ ਕਰਬ ਕਰਨ ਦੇ ਤੌਰ 'ਤੇ ਬਸ ਤੁਸੀਂ ਪ੍ਰਾਈਵੇਟ ਦੀ ਤਨਖਾਹ ਵਾਲਾ ਰੌਲਾ ਨਹੀਂ ਖਤਮ ਕਰ ਸਕਦੇ ਅਜੇ, ਕਿਉਂਕਿ ਲੰਬਾ ਕੰਮ ਹੈ ਉਹ, ਤੁਸੀਂ ਜ਼ਿੰਮੇਵਾਰੀਆਂ ਫਿਕਸ ਕਰਨ 'ਚ ਨਹੀਂ ਉਹਨਾਂ ਕਰ ਸਕਦੇ, ਪਰ ਤੁਸੀਂ ਇਹ ਜ਼ਰੂਰ ਕਰ ਸਕਦੇ ਹੋ ਕਾਨੂੰਨ ਦੇ ਨਾਲ ਨਾਲ ਕਿ ਜੀ ਬੰਦੇ ਇਹੋ ਜਿਹੇ ਲਾ ਦਿਓ ਜਿਹੜੇ ਕਹਿੰਦੇ ਇਹ ਨਹੀਂ ਹੋਊਗਾ, ਜੋ ਮਰਜ਼ੀ ਹੋ ਜਾਵੇ, ਤਹਿਸੀਲਦਾਰਾਂ ਦਾ ਪੇਪਰ ਇੱਥੇ ਲੀਕ ਹੋਇਆ, ਪਬਲਿਕ ਐਨਾਲਿਸਟ ਦਾ ਇੱਥੇ ਹੋਇਆ, ਇਸ ਸਰਕਾਰ 'ਚ ਜਿਹੜੀ ਹੁਣ ਸਰਕਾਰ ਚੱਲ ਰਹੀ ਹੈ ਇਹਨਾਂ ਨੇ ਕਦੇ ਪੁੱਛਿਆ PPSC ਨੂੰ? PPSC ਨੇ ਰਿਜ਼ਲਟ ਕੱਢਤਾ ਜੀ, ਰਿਜ਼ਲਟ ਕੱਢਣ ਤੋਂ ਬਾਅਦ ਕੁਛ ਦਿਨਾਂ ਬਾਅਦ ਦੋ ਬੰਦਿਆਂ ਦਾ ਹੋਰ ਕੱਢਤਾ, ਉਹਨਾਂ ਨੂੰ ਇੱਕ 'ਤੇ ਦੋ ਨੰਬਰ 'ਤੇ ਰੱਖਤਾ, ਇਹ ਕਿਵੇਂ ਹੋ ਸਕਦਾ? ਬਿਲਕੁਲ। ਸੋ ਇਹੋ ਜਿਹੇ ਬੰਦੇ ਫਿਰ 50 ਬੰਦਿਆਂ ਦਾ ਰਿਜ਼ਲਟ ਕੱਢ ਕੇ ਉਹਨਾਂ ਨੂੰ ਆਪਦੇ ਕੋਲ ਬਣਾਉਣ ਲੱਗ ਜਾਂਦੇ ਨੇ, ਉਹਨਾਂ
चाहे वह फेल होए चाहे पास होए, इन्हों के हाईकोर्ट जज हाईकोर्ट के जज साहब न दे देन इनकुआरी पड़ताल करा लैन, इन्हों सैकड़े गल्ला पता लग जूगा तो उन्होंने हल हो जूगा। जे तुम लाना भाई तुम जवाब पी पी एस सी का चेयरमैन लाना क्योंकि अपन जानता जी फिर उख फिर तो कम खराब है ना। इस करके मेरी इन्नी बेनती है भी ये जेडे एंट्रेंस टैसट ने यह देश का भविख ने जी, ये देश में चलाउन दे वड्डे धुरे ने जी। जे तुसी इत्थे खनामी करती फिर औखा हो चुका। हाँ जिदे विच कहा जा दबता ने क्या दबता कूड़ा ने किचड़ झट लंघाई आ छप्पड़ टुटे में, ये जे छप्पड़ टुटे च रह के मे नाल तुसी झट नहीं लंघा सकते, लालच दे विच फसे हुए लोगों ने छड़ के तुसी इस नू चंगा बना लो भी चल यार आ काम तो असी ठीक कर दीए, रिक्रूटमेंट चंगी कर दीए, बाकी गल बहुत कुछ हो जूगी। आईएएस आईपीएस आईआरएस डॉक्टर इंजीनियर जेडे पूरे सिस्टम मैनेज करते ने कानून बनाते ने वो बंदे ही तुहाडे कोले आ गए जेडे जालखा होए होए ने जेडे बंदे ही नहीं है मुश्किल उदो मुश्किल है। सो तुसी एक फैसला कर लो भी आ जेड़ा साडा स्टील फ्रेम है ना इहनू टुटण नहीं देना। नहीं ठीक है जी डॉक्टर साहब, लंबियां चल रही सी गल्लां ते चलनियां भी चाहीदियां सी पर कई बारी समां जिहड़ा ना आण के ब्रेक मार दिंदा। बहुत शुक्रिया जी, शुक्रिया मेहरबानी। सो मैं बहुत छेती देनी समाप्त कर देना, पेपर लीक नकल ये सारिया चीज़ों के उत्ते पार्लीमेंट के गल हुई तो असी डॉक्टर प्यारेलाल गर्ग साहब नूं सद्दा दिता, इतिहास के पूणियां कत कत के उन्होंने बहुत सारिया चीज़ा दसियां, तो गल ठीक है देश का भविख इन चीज़ों के उत्ते खड़ा है, गंभीरता दे नाल सोचना विचारना चाहिए। थोड़ी कोई भी टिप्पणी होवे शुद्ध पंजाबी भाषा दे विच तुसी कर दिओ, परिवार दे विच बैठ के पढ़ी सुनी बोली जा सकन वाली होवे। इत्थे मैनूं परमजीत सिंह बाठ हुंदे अगे देखते रहना प्राइम एशिया टीवी, तुहाडा अपना तुहाडे लई।